ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੀਕਮ ਅਦਾਬ ਅਰਜ਼, ਮੈਂ ਹਾਂ ਤੁਹਾਡੀ ਹੋਸਟ ਨੀਲਮ ਕੌਰ ਅਤੇ ਮੈਂ TV4 ਦੇ ਸਾਰੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਜੀ ਆਇਆਂ ਕਹਿੰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਖਾਲਸਾ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਜੀ ਸਟੂਡੀਓ 'ਚ ਮੇਰੇ ਨਾਲ ਸ਼ਾਮਿਲ ਨੇ। ਉਹਨਾਂ ਨਾਲ ਮੁਲਾਕਾਤ ਕਰਕੇ ਅੱਜ ਦੇ ਅਹਿਮ ਵਿਸ਼ੇ ਉੱਪਰ ਉਹਨਾਂ ਤੋਂ ਉਹਨਾਂ ਦਾ ਤਜ਼ੀਆ ਜਾਣਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਨੀਲਮ ਕੌਰ ਜੀ, ਤੁਹਾਨੂੰ ਵੀ ਅਤੇ ਦੁਨੀਆ ਭਰ 'ਚ ਬੈਠੇ ਸਾਡੇ ਬਹੁਤ ਹੀ ਪਿਆਰੇ ਸੋਹਣੇ ਸਿਆਣੇ TV84 ਦੇ ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਪਿਆਰੇ ਮੁਸਲਮਾਨ ਭੈਣਾਂ ਭਰਾਵਾਂ ਨੂੰ ਅਸਲਾਮ ਅਲੈਕਮ। ਗੰਗਾ ਜਮਨੀ ਤਹਿਜ਼ੀਬ ਦੇ ਹਿੰਦੂ ਤਵੀਆਂ ਨੂੰ ਨਮੋ ਨਮੇ। ਜੀ ਰਾਜ ਸਾਹਿਬ ਜੀ, ਇਹਨਾਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ ਬਹੁਤ ਮਿਹਰਬਾਨੀ। ਜੀ ਰਾਜ ਸਾਹਿਬ, ਅੱਜ 18 ਸਤੰਬਰ 2024 4800 ਨਾਨਕਸ਼ਾਹੀ ਸੰਮਤ 556 ਦਾ ਦਿਨ ਹੈ ਅਤੇ ਡਾਕਟਰ ਸਾਹਿਬ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਹਮੇਸ਼ਾ ਤਰ੍ਹਾਂ ਦੱਸ ਦਈਏ, ਵਿਊਅਰਸ ਜੇ ਤੁਸੀਂ ਹੱਕ ਸੱਚ ਇਨਸਾਫ਼ ਅਤੇ ਪੈਰਾ ਦਿਨ ਦਾ ਇੱਕੋ ਇੱਕ ਚੈਨਲ TV84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਸਪੈਕਟਰਮ ਕੇਬਲ, ਆਰਸਨ ਕੇਬਲ, ਵਲਫਨ ਕੈਨੇਡਾ, ਰੋਕੂ, ਜਾਦੂ ਬਾਕਸ, ਸ਼ਾਵਾ, ਫੇਸਬੁੱਕ TV84 ਦੀ ਐਪ ਰਾਹੀਂ ਔਨਲਾਈਨ ਸਟ੍ਰੀਮਿੰਗ ਐਂਡ IP ਬਾਕਸ 'ਤੇ ਤੁਸੀਂ TV84 ਨੂੰ ਦੇਖ ਸਕਦੇ ਹੋ। ਵਿਊਅਰਸ ਜੇ ਤੁਸੀਂ TV84 ਆ ਜੋ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਨਾਲ ਹੀ ਯੂਟਿਊਬ 'ਤੇ ਸਬਸਕ੍ਰਾਈਬ ਕਰੋ। ਇਹ ਵੀ ਦੱਸ ਦਈਏ ਕਿ ਤੁਸੀਂ TV84 ਦੀ ਐਪ ਨੂੰ ਐਂਡਰੋਇਡ ਐਂਡ ਐਪ ਸਟੋਰ 'ਤੇ ਡਾਊਨਲੋਡ ਕਰਕੇ ਜੋ TV84 ਦੀ ਲਾਈਵ ਸਟ੍ਰੀਮ ਹੈ ਇਸ ਨੂੰ ਤੁਸੀਂ 24 ਆਵਰਸ ਦੇਖ ਸਕਦੇ ਹੋ। ਸੋ ਵਿਊਅਰਸ, ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਵੀਕ ਦਾ ਆਪਾਂ ਪਹਿਲਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਇਸੇ ਸੈਗਮੈਂਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਕੋਲੋਂ ਉਹਨਾਂ ਦੀ ਜਿਹੜੀ UK ਦੀ ਫੇਰੀ ਦੇ ਹਵਾਲੇ ਨਾਲ। ਪਰ ਉਸ ਤੋਂ ਪਹਿਲਾਂ ਕਿ ਆਪਾਂ ਹਮੇਸ਼ਾ ਤਰ੍ਹਾਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਸਪੋਂਸਰਸ਼ਿਪ ਦੇ ਵਾਲਾਂ ਨੂੰ, ਕਿ ਅੱਜ ਦੀ ਪ੍ਰੋਗਰਾਮ ਸੱਚੋ ਸੱਚ ਨੂੰ ਸਪੋਂਸਰ ਕੀਤਾ ਗਿਆ ਹੈ UK ਤੋਂ 2 ਗੁਰਸਿੱਖ ਵੀਰਾਂ ਵੱਲੋਂ, ਜਿਨ੍ਹਾਂ ਵਿੱਚ ਸਰਦਾਰ ਮੋਹਨ ਸਿੰਘ ਅਤੇ ਸਰਦਾਰ ਅਮਰੀਤ ਸਿੰਘ ਸ਼ਾਮਲ ਨੇ। ਇਹ TV84 ਦੇ ਪੱਕੇ ਵਿਊਰ ਨੇ, ਇਹਨਾਂ ਮਨਾ ਮੂਹੀ ਜਿਹੜਾ ਪਿਆਰ ਦਾ ਇਜ਼ਹਾਰ ਕੀਤਾ ਹੈ। ਸੋ ਅੱਜ ਦੀ ਸਪੋਂਸਰਸ਼ਿਪ ਲਈ ਅਸੀਂ ਇਹਨਾਂ ਦੋਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਵੀ ਅਪੀਲ ਅਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਸੱਚੋ ਸੱਚ ਨੂੰ ਵੱਧ ਤੋਂ ਵੱਧ ਸਪੋਂਸਰ ਕਰੋ। ਸਪੋਂਸਰਸ਼ਿਪ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਸਾਡੇ ਫੋਨ ਨੰਬਰ 'ਤੇ 5166619 1984, ਸੇਮ ਨੰਬਰ 'ਤੇ ਵਟਸਐਪ ਕਰ ਸਕਦੇ ਹੋ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@tv4.tv 'ਤੇ। ਸੋ ਵਿਊਅਰਸ, ਪਹਿਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ UK ਗਏ ਹੋਏ ਸਨ, ਸੋ ਉਹਨਾਂ ਦੀ ਜਿਹੜੀ ਟ੍ਰਿਪ ਸੀ ਉਸ ਦੇ ਵਾਲੇ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਜੀ ਨੂੰ ਔਰ ਤੁਹਾਡੀ UK ਦੀ ਜਿਹੜੀ ਫੇਰੀ ਹੈ ਉਸ ਦੇ ਵਾਲੇ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਉੱਥੇ ਗਏ, ਸੰਗਤਾਂ ਨਾਲ ਤੁਹਾਡੀ ਮੁਲਾਕਾਤ ਵੀ ਹੋਈ, ਕਨਵੈਨਸ਼ਨ ਵੀ ਹੋਈ ਹੈ, ਔਰ ਤੁਹਾਡਾ ਤਜ਼ਰਬਾ ਸੰਗਤਾਂ ਨੂੰ ਮਿਲ ਕੇ ਕਿਸ ਤਰ੍ਹਾਂ ਦਾ ਰਿਹਾ ਔਰ ਉਹਨਾਂ ਨੇ ਕਿੱਦਾਂ ਮਹਿਸੂਸ ਕੀਤਾ ਅਤੇ ਤੁਸੀਂ ਉਹਨਾਂ ਨੂੰ ਮਿਲ ਕੇ ਕਿਸ ਤਰ੍ਹਾਂ ਮਹਿਸੂਸ ਕੀਤਾ, ਇਸ ਬਾਰੇ ਆਪਾਂ ਤੁਹਾਡੇ ਵਿਚਾਰ ਜਾਣਦੇ। ਦੇਖੋ, ਵੈਸੇ ਤਾਂ ਗੁਰਬਾਣੀ ਸਾਨੂੰ ਯਾਦ ਦਹਾਨੀ ਕਰਵਾਉਂਦੀ ਹੈ ਕਿ ਸੰਜੋਗ ਵਿਜੋਗ ਦੋਏ ਕਾਰ ਚਲਾਵੇਂ ਲਿਖੇ ਆਵੇ ਭਾਗ। ਇਸ ਦਾ ਬੜਾ ਡੂੰਘਾ ਰੂਹਾਨੀ ਮਤਲਬ ਹੈ। ਲੇਕਿਨ ਮੈਨੂੰ ਯਾਦ ਹੈ ਕਿ 10ਵੀਂ ਜਾਂ ਸਕੂਲ ਡੇਜ਼ ਤੋਂ ਬਾਅਦ ਜਦੋਂ ਸਕੂਲ ਪੀਰੀਅਡ ਮੁੱਕਦਾ ਸੀ ਤਾਂ ਇੱਕ ਬੜੀ ਯਾਦਗਾਰੀ ਫੋਟੋ ਖਿੱਚੀ ਜਾਂਦੀ ਸੀ, ਬੜੇ ਖਾਸ ਫੋਟੋਗ੍ਰਾਫਰ ਹੀ ਉਹਨੂੰ ਖਿੱਚਦੇ ਸੀ। ਹਾਲਾਂਕਿ ਉਸ ਵੇਲੇ ਜਿਹਦੇ ਕੋਲ ਘੜੀ ਹੈ ਉਹ ਘੜੀ ਇਸ ਤਰ੍ਹਾਂ ਦਿਖਾ ਰਿਹਾ ਹੁੰਦਾ ਸੀ ਵੀ ਫੋਟੋ 'ਚ ਆ ਜਾਏ, ਪਰ ਉਹਦੀ ਜਿਹੜੀ ਲਾਈਨ ਅੱਜ ਤੱਕ ਵੀ ਮੇਰੇ ਮਨ 'ਤੇ ਉਕਰੀ ਹੋਈ ਹੈ, ਉਹ ਸੀ ਵੀ ਮੀਟ ਟੂ ਡਿਪਾਰਟ। ਕਿ ਇਹ ਇਵੇਂ ਹੀ ਹੈ ਜਦੋਂ ਅਸੀਂ ਇੱਕ ਥਾਂ ਤੋਂ ਵਿਛੜਦੇ ਹਾਂ ਪਰ ਕਿਤੇ ਹੋਰ ਮੁਲਾਕਾਤ ਹੋ ਰਹੀ ਹੁੰਦੀ ਹੈ। ਸੋ ਅਸੀਂ TV84 ਦੇ ਵਿਊਅਰਸ ਨੂੰ, ਜਿਹਨਾਂ ਨੇ ਇਸ ਸਾਰੇ ਪੀਰੀਅਡ ਦੇ ਵਿੱਚ ਫਿਕਰ ਦਾ ਵੀ ਪਿਆਰ ਦਾ ਵੀ ਵਿਛੋੜੇ ਦਾ ਵੀ ਇਜ਼ਹਾਰ ਕੀਤਾ,
ਉਹਨਾਂ ਨੂੰ ਤੋਂ ਅਸੀਂ ਮਾਫ਼ੀ ਵੀ ਚਾਹੁੰਦੇ ਹਾਂ, ਪਰ ਵੀ ਮੀਟ ਟੂ ਡਿਪਾਰਟ, ਅਸੀਂ ਮਿਲਦੇ ਹਾਂ ਵਿਛੜੀਏ ਅਤੇ ਫਿਰ ਕਿਤੇ ਹੋਰ ਮੁਲਾਕਾਤ ਹੁੰਦੀ ਹੈ। ਸੋ ਇਹ ਇਸ ਦੁਨੀਆਂ ਦੇ ਵਿੱਚ ਵੀ ਸਰਕਲ ਚੱਲਦਾ ਰਹਿੰਦਾ ਹੈ, ਅਤੇ ਜਦੋਂ ਰੂਹਾਨੀਅਤ ਦੀ ਦੁਨੀਆਂ 'ਚ ਵੀ ਉਹ ਗੁਰੂ ਨੇ ਯਾਦ ਦਹਾਨੀ ਕਰਵਾਈ ਹੈ ਕਿ ਇਹ ਸੰਸਾਰ ਇੱਕ ਸਰਾਂ ਹੈ, ਇਵੇਂ ਹੀ ਹੈ ਜਿਵੇਂ ਪੰਛੀ ਆਉਂਦੇ ਨੇ ਸ਼ਾਮ ਨੂੰ ਔਰ ਭੌਰ ਪੈਂਦਿਆਂ ਨਿਕਲ ਜਾਂਦੇ ਨੇ, ਤੁਰ ਜਾਂਦੇ ਨੇ ਆਪੋ ਆਪਣੇ ਰਾਹ ਨੂੰ। ਸੋ ਅਸੀਂ ਤੁਹਾਨੂੰ ਸਭ ਨੂੰ ਬਹੁਤ ਮਿਸ ਵੀ ਕੀਤਾ, ਔਰ ਜਿਹੜਾ ਇਹੀ ਨਹੀਂ ਵੀ ਤੁਹਾਡੇ 'ਚੋਂ ਬਹੁਤਿਆਂ ਨੂੰ ਨਸ਼ਾ ਹੈ, ਸਾਨੂੰ ਵੀ ਨਸ਼ਾ ਹੁੰਦਾ TV84 ਦੇ ਤੁਹਾਡੇ ਰੂਬਰੂ ਹੋਣ ਦਾ, ਕਿਉਂਕਿ ਇਹ ਬੜੀ ਦੇਰ ਤੋਂ ਪਲੈਨਿੰਗ ਦਾ ਹਿੱਸਾ ਸੀ ਕਿ ਬਾਹਰ ਨਿਕਲਿਆ ਜਾਏ ਅਮਰੀਕਾ ਤੋਂ ਬਾਅਦ। ਕੈਨੇਡਾ ਵੀ ਆਲਮੋਸਟ 20 ਸਾਲ ਜਾਣਾ ਨਹੀਂ ਸੀ, ਕੈਨੇਡਾ ਦਾ ਰਾਹ ਖੁੱਲ੍ਹਿਆ ਅਤੇ ਹੁਣ ਸੀ ਕਿ UK ਔਰ ਯੂਰਪ, ਇਸ ਵੱਲ ਫਿਰ ਆਸਟ੍ਰੇਲੀਆ, ਔਰ ਜ਼ਾਹਰ ਹੈ ਫਿਰ ਗੁਰੂਆਂ ਦੀ ਮੁਕੱਦਸ ਧਰਤੀ ਨਨਕਾਣਾ ਸਾਹਿਬ, ਪੰਜਾ ਸਾਹਿਬ, ਉਹ ਮੁਕਾਮ। ਸੋ UK ਵੱਲ ਜਾਣ ਦਾ ਜਿਹੜਾ ਸਬੱਬ ਕੁਦਰਤੀ ਬਣ ਗਿਆ, ਕਿਉਂਕਿ UK ਸਿੱਖ ਫੈਡਰੇਸ਼ਨ ਨੇ ਆਪਣੀ 40ਵੀਂ ਸਾਲਾਨਾ ਕਨਵੈਨਸ਼ਨ ਵੀ ਔਰ ਘੱਲੂਘਾਰਾ 84 ਦੀ 40ਵੀਂ ਯਾਦ, ਦੁਖਦ ਯਾਦ ਸੰਬੰਧੀ ਵਿਸ਼ਾਲ ਕਨਵੈਨਸ਼ਨ ਵਰਪਰਹੈਂਪਟਨ ਉਹਨਾਂ ਦਾ ਸ਼ਹਿਰ ਹੈ, ਉਸ ਦੇ ਵਿੱਚ ਰੱਖੀ ਹੋਈ ਸੀ। ਪਰ ਉਸ ਦਾ ਜ਼ਿਕਰ ਜਾਂ ਵੇਰਵਾ ਜਿਹੜਾ ਅਸੀਂ ਦੋ ਸੈਗਮੈਂਟਸ ਦੇ ਵਿੱਚ ਡਿਸਕਸ ਕਰਾਂਗੇ, ਪਹਿਲਾ ਕਿਉਂਕਿ ਜ਼ਿਆਦਾ ਇਮੋਸ਼ਨਲ ਪਾਰਟ ਵੀ ਹੈ, ਔਰ ਮੈਂ ਸਿੱਖ ਸੰਗਤ UK ਦੀ, ਜਿਹਨਾਂ ਨੇ ਬਿਸ਼ੱਕ ਸਟੇ ਤਾਂ ਬੜਾ ਬਰੀਫ ਸੀ, ਥਰਸਡੇ ਜਿਹੜਾ ਅਸੀਂ ਨਾਈਟ ਤੁਰੇ, ਫਰਾਈਡੇ ਮੋਰਨਿੰਗ ਪਹੁੰਚੇ। ਪਹਿਲੀ ਵਾਰ ਸੀ ਇੰਗਲੈਂਡ ਦੀ ਧਰਤੀ 'ਤੇ ਉਤਰਦਿਆਂ, ਜਿਸ ਕਿਸਮ ਦੇ ਖਿਆਲ ਆਏ ਉਹ ਮੈਂ ਆਪਣੀ ਪ੍ਰੈਜੈਂਟੇਸ਼ਨ ਦੇ ਵਿੱਚ ਵੀ ਦਿੱਤੇ ਸੀ ਕਿ ਭਾਈ ਇਵੇਂ ਹੀ ਸੀ ਕਿ ਕਦੇ ਇਸ ਧਰਤੀ 'ਤੇ ਮਹਾਰਾਣੀ ਜਿੰਦਾ, ਮਹਾਰਾਜਾ ਦਲੀਪ ਸਿੰਘ, ਔਰ ਉਹ ਸਾਰੀ ਦੁਖਦ ਕਹਾਣੀ ਵੀ, ਮਹਾਰਾਣੀ ਜਿੰਦਾ ਦੇ ਅਲਫਾਜ਼ ਵੀ ਕਿ ਮੇਰੀਆਂ ਹੱਡੀਆਂ ਇਸ ਨਿਰਦਈ ਧਰਤੀ 'ਤੇ ਨਾ ਰੋਲੀ। ਫਿਰ 1947 ਦੇ ਦੌਰ ਦੀ ਮਿਸਡ ਓਪਰਚੁਨਿਟੀ ਸਾਡੇ ਪੱਖੋਂ, ਪਰ ਉਹਦੇ 'ਚ ਵੀ ਬ੍ਰਿਟਿਸ਼ ਗੌਰਮੈਂਟ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਕਿ ਕਿਵੇਂ ਸਿੱਖਾਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਇੱਕ ਪਾਸੇ ਦੇ ਭੇੜੀਆਂ ਦੇ ਹਵਾਲੇ ਕਰ ਦਿੱਤਾ। ਔਰ ਲੇਟੈਸਟ ਜਿਹੜਾ ਸਭ ਤੋਂ ਗੰਦਾ ਰੋਲ ਪਿਛਲੇ 40 ਸਾਲਾਂ 'ਚ, ਫਰਵਰੀ 1984 'ਚ ਜਦੋਂ ਮਾਰਗਰੇਟ ਥੈਚਰ ਨੂੰ ਇੰਦਰਾ ਗਾਂਧੀ ਲਿਖਦੀ ਹੈ ਔਰ ਉਹਨਾਂ ਦੇ MI6 ਦੀ ਸਪੈਸ਼ਲ ਟੀਮ ਜਾਂਦੀ ਹੈ ਉੱਥੋਂ, ਉਹਦੇ ਤੋਂ ਲੈ ਕੇ ਉਹਨਾਂ ਦਾ ਰੋਲ ਹੁਣ ਟਰਾਂਸਨੈਸ਼ਨਲ ਰਿਪਰੈਸ਼ਨ ਤੱਕ ਪਹੁੰਚਦੇ ਹਾਂ, ਖਾਸ ਤੌਰ 'ਤੇ ਪਿਛਲੀਆਂ ਹਕੂਮਤਾਂ ਔਰ ਰਿਸ਼ੀ ਸੋਨਕ ਦੀ ਹੋਏ, ਬੋਰਿਸ ਜਾਨਸਨ ਦੀ ਹੋਏ, ਕਿਵੇਂ ਸਿੱਖਾਂ ਨੂੰ ਨਿਸ਼ਾਨੇ 'ਤੇ ਲਿਆ ਗਿਆ। ਔਰ ਜੱਗੀ ਜੌਹਲ ਜਿਹੜਾ ਸਕਾਟਲੈਂਡ UK ਦਾ ਸਿਟੀਜ਼ਨ ਹੈ, ਪਿਛਲੇ 7 ਸਾਲ ਤੋਂ ਜਿਹੜਾ ਉਹ ਭਾਰਤ ਦੇ ਵਿੱਚ ਕੈਦ ਹੈ। ਸੋ ਇਹ ਸਾਰੇ ਹੀ ਜਿਹੜੇ ਸਾਡੇ ਦੁਖਦ ਮੰਜ਼ਰ ਨੇ ਬੀਤੇ ਦੇ ਵੀ, ਅੱਜ ਦੇ ਅਹਿਸਾਸ ਵੀ, ਇਹ ਸਾਰੇ ਵੀ ਨਾਲ ਸਨ। ਸੋ ਇਹ ਉਤਰਦਿਆਂ ਤਾਂ ਇਸ ਕਿਸਮ ਦੇ ਅਹਿਸਾਸਾਂ ਨਾਲ ਹੀ ਉਤਰੇ ਸਾਡੇ ਵੀਰ ਦਵਿੰਦਰਜੀਤ ਸਿੰਘ, ਜਿਹੜੇ ਸਲੋਅ 'ਚ ਰਹਿੰਦੇ ਨੇ, ਜਿਹੜਾ ਆਲਮੋਸਟ 25-30 ਮਿੰਟ ਦੀ ਡਰਾਈਵ ਹੈ ਲੰਡਨ ਤੋਂ, ਉਹ ਆਲਰੇਡੀ ਉੱਥੇ ਪਹੁੰਚੇ ਹੋਏ ਸਨ। ਬੜੀ ਕੰਫਰਟੇਬਲੀ ਅਸੀਂ ਵਾਕਆਊਟ ਕੀਤਾ ਔਰ ਉਹਨਾਂ ਦੀ ਮਹਿਮਾਨ ਨਵਾਜ਼ੀ 4 ਦਿਨ, ਜਿੱਥੇ ਉਹਨਾਂ ਨੇ ਉਹਨਾਂ ਦੇ ਸਿੰਘਣੀ ਸਾਹਿਬਾਂ ਮਾਤਾ ਜੀ ਉਹਨਾਂ ਨੇ ਬਹੁਤ ਖਿਦਮਤ ਸੇਵਾ ਕੀਤੀ ਉੱਥੇ, ਉਹਨਾਂ ਦਾ ਘਰ ਆਲਮੋਸਟ ਹਰ ਇੱਕ ਜਿੰਨਾ ਜਿਹੜਾ ਵੀ ਵਕਤ ਬਚਦਾ ਸੀ, ਇੱਕ ਤਾਂ ਟਰੈਵਲ ਅਰਾਊਂਡ ਸੀ, ਉਹ ਉਹਨਾਂ ਨੇ ਆਏ ਗਏ ਲਈ ਵੀ ਸੀ, ਜਿਹੜੇ ਸਾਡੇ ਵੀਰ ਭੈਣਾਂ ਮਿਲਣਾ ਚਾਹੁੰਦੇ ਸੀ ਉਹ ਆ ਕੇ ਮਿਲੇ। ਔਰ ਇਸ ਦਾ ਦੀ ਗੱਲ ਕਰਨ ਤੋਂ ਪਹਿਲਾਂ, ਕਿਉਂਕਿ ਪਹਿਲਾਂ ਅਸੀਂ ਸਪੋਂਸਰਸ ਦਾ ਜ਼ਿਕਰ ਕਰਦੇ ਹਾਂ,
ਬੇਸ਼ੱਕ ਉਤਰਨ ਲੱਗਿਆ ਜਦੋਂ ਤੇ ਇਹ ਭਾਵ ਸੀ ਜਿਹੜੇ ਮੈਂ ਬਿਆਨੇ ਨੇ, ਲੇਕਿਨ ਜਦੋਂ ਅਸੀਂ ਵਾਪਸ ਮੁੜੇ ਏਅਰਪੋਰਟ 'ਤੇ, ਸਾਰਾ ਮੈਂ ਬ੍ਰੇਕਅਪ ਦਿਆਂਗਾ ਇਹਨਾਂ ਚਾਰ ਦਿਨਾਂ 'ਚ ਅਸੀਂ ਕਿੱਥੇ ਕਿੱਥੇ ਕਿਹਦੇ ਕਿਹਦੇ ਨਾਲ ਸੰਪਰਕ ਕੀਤਾ, ਪਰ ਜਿਹੜਾ ਪਾਰਟਿੰਗ ਆਫ ਸੀ ਉਹ ਬਹੁਤ ਜਜ਼ਬਾਤੀ ਵੀ ਸੀ, ਹੌਂਸਲੇ ਵਾਲਾ ਵੀ ਸੀ। ਔਰ ਅੱਜ ਦੇ ਪ੍ਰੋਗਰਾਮ ਦੇ ਸਾਡੇ ਸਪੋਂਸਰ ਇਹ ਦੋ ਵੀਰ ਨੇ, ਮੋਹਨ ਸਿੰਘ ਔਰ ਅਮਰੀਕ ਸਿੰਘ, ਜਿਹੜੇ ਕੰਮ ਕਰਦੇ ਨੇ ਏਅਰਪੋਰਟ 'ਤੇ ਔਰ ਜਿਹੜੇ ਘੰਟਿਆਂ ਬੱਧੀ ਇੰਤਜ਼ਾਰ ਕਰ ਰਹੇ ਸੀ ਕਿ ਅਸੀਂ ਜਦੋਂ ਜਾਣਾ ਏਅਰਪੋਰਟ ਤੋਂ ਉਹਨਾਂ ਨੇ ਮਿਲਣਾ, ਔਰ ਜਿਸ ਮੁਹੱਬਤ ਨਾਲ, ਔਰ ਦਰਸ਼ਕ ਉਹਨਾਂ ਦੀਆਂ ਪਿਕਚਰਸ ਵੀ ਦੇਖ ਸਕਦੇ ਨੇ, ਉਹਨਾਂ ਨੇ ਈਵਨ ਆਪਣੀ ਜਿਹੜੀ ਜੈਕਟ ਕੰਮ ਦੇ ਵੇਲੇ ਉਹ ਪਾਉਂਦੇ ਨੇ, ਉਹਦੇ ਉੱਤੇ ਪਿੱਛੇ ਵੱਡਾ ਖਾਲਿਸਤਾਨੀ ਲਿਖਿਆ ਹੋਇਆ। ਔਰ ਜਿਸ ਮੁਹੱਬਤ ਦੇ ਨਾਲ ਉਹਨਾਂ ਨੇ ਸਾਡੇ ਨਾਲ ਮੁਲਾਕਾਤ ਕੀਤੀ, ਪਿਆਰ ਦਾ ਇਜ਼ਹਾਰ ਕੀਤਾ, ਸਮਾਨ ਸਾਡਾ ਲੈ ਕੇ, ਕਿਉਂਕਿ ਏਅਰਪੋਰਟ 'ਤੇ ਕੰਮ ਕਰਦੇ ਸੀ ਇੱਕ ਪਾਸਿਓਂ, ਦੂਜੇ ਉਹ ਤਾਂ ਆਪਣਾ ਮੁਕਾਮ ਹੈ, ਪਰ ਜਿਹੜਾ ਵਕਤੀ ਤੌਰ 'ਤੇ ਉਹਨਾਂ ਦੇ ਨਾਲ ਗੱਲਬਾਤ ਦਾ ਮੌਕਾ ਮਿਲਿਆ, ਉਹਨਾਂ ਨੇ ਕਿਹਾ ਕਿ ਜੀ ਅਸੀਂ ਤਾਂ TV 84 ਦੇਖੇ ਬਿਨਾਂ ਰਹਿ ਹੀ ਨਹੀਂ ਸਕਦੇ। ਔਰ ਜਿਹੜੇ ਭਾਈ ਅਮਰੀਕ ਸਿੰਘ ਸਨ, ਉਹਨਾਂ ਨੇ ਤੁਹਾਡਾ ਵੀ ਜ਼ਿਕਰ ਕਰਦਿਆਂ ਕਿਹਾ ਕਿ ਭਾਈ ਉਹਨਾਂ ਨੂੰ ਵੀ ਸਾਡੀ ਫਤਿਹ ਬੁਲਾਉਣਾ, ਔਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਜਿਹੜਾ ਹੈ ਉਹ TV 84 ਸਾਡੇ ਲਈ ਲਾਈਫ ਲਾਈਨ ਹੈ। ਔਰ ਉਹਨਾਂ 'ਚੋਂ ਇੱਕ ਵੀਰ ਕਹਿਣ ਲੱਗੇ ਜੀ ਮੈਂ ਤਾਂ ਕਈ ਵਾਰ ਸੋਚਦਾ ਕਿ ਵੀ ਮੈਂ ਤੁਹਾਡੀ ਪਰਿਕਰਮਾ ਕਰਕੇ ਆਪਣੀ ਉਮਰ ਤੁਹਾਡੇ ਹਵਾਲੇ, ਮੈਂ ਕਿਹਾ ਨਹੀਂ ਇਹ ਗੁਰੂ ਨੂੰ ਕਬੂਲ ਨਹੀਂ ਹੁੰਦਾ, ਇਹ ਤਾਂ ਜਿਹਨੇ ਜੋ ਦਿੱਤਾ ਗੁਰੂ ਨੇ ਜਿਸ ਤੋਂ ਜੋ ਸੇਵਾ ਲੈਣੀ ਹੈ। ਔਰ ਉਹਨਾਂ ਨੇ ਜਿਹੜੀ ਛੋਟੀ ਛੋਟੀ ਉਹਨਾਂ ਦੀ ਆਪਣੀ ਬਚਤ ਸੀ, ਕੁਛ ਪਾਉਂਡਸ ਕੁਛ ਡਾਲਰਸ ਕਰਕੇ ਕਿਹਾ ਜੀ ਇਹ ਸਾਡੇ ਵੱਲੋਂ ਸਪੋਂਸਰਸ਼ਿਪ ਕਰ ਲੈਣਾ। ਔਰ ਇਹ ਇਸ ਕਦਰ, ਔਰ ਉਹ ਸਧਾਰਨ ਸਿੰਘ ਨਹੀਂ ਨੇ, ਉਹਨਾਂ 'ਚੋਂ ਇੱਕ ਸਿੰਘ ਜਿਹੜੇ ਨੇ ਉਹ ਲਗਭਗ ਉਹਨਾਂ ਨੇ ਕਿਹਾ ਜੀ ਮੈਂ 17-18 ਵਾਰ ਪਾਕਿਸਤਾਨ ਗਿਆ 84 ਤੋਂ ਬਾਅਦ। ਔਰ ਉਹਨਾਂ ਦੇ ਉਹਨਾਂ ਨੇ ਆਪਣੀ ਫੈਮਿਲੀ ਹਿਸਟਰੀ ਵੀ ਕਿ ਸਾਡੇ ਪਿਤਾ ਜੀ ਫੌਜ ਸਨ, ਇਸ ਧਰਤੀ ਤੱਕ ਉਹ ਆਏ ਵੀ ਸਰਵ ਕਰਨ, ਔਰ ਉਹਨਾਂ ਨੇ ਅੱਗੋਂ ਆਪਣੇ ਬੱਚਿਆਂ ਦਾ ਔਰ ਦੂਸਰਿਆਂ ਦਾ ਵੀ ਜ਼ਿਕਰ ਕੀਤਾ। ਇਸੇ ਤਰ੍ਹਾਂ ਦੂਸਰੇ ਸਿੰਘ, ਉਹਨਾਂ ਨੇ ਤਾਂ ਇਹ ਕਿਹਾ ਕਿ ਜੀ ਮੈਂ ਇੱਕ ਦਿਨ ਜਿਹੜਾ ਸੁੱਤਿਆ, ਜਿਵੇਂ ਮੈਂ ਖਾਬ 'ਚ ਸੀ ਅਤੇ ਮੈਂ ਉੱਠਿਆ ਔਰ ਮੈਂ ਆਪਣਾ ਬੱਚਾ ਜਿਹੜਾ ਸੌਂ ਰਿਹਾ ਸੀ ਉਹਦੇ ਕੰਨ 'ਚ ਖਾਲਿਸਤਾਨ ਕਿਹਾ, ਤਾਂ ਉਹਨੇ ਅਬੜਵਾਏ ਉੱਠ ਕੇ ਜ਼ਿੰਦਾਬਾਦ ਕਿਹਾ, ਤਾਂ ਮੈਨੂੰ ਲੱਗਿਆ ਵੀ ਇਹ ਡਿਵਾਈਨ ਮੈਸੇਜ। ਸੋ ਇਹ ਹੁੰਦੇ ਤਾਂ ਸਾਡੇ ਜਜ਼ਬਾਤ ਪਿਆਰ ਦਾ ਇਜ਼ਹਾਰ ਹੈ, ਪਰ ਮੇਰੇ ਲਈ ਇਹ ਇੰਨਾ ਕੁ ਓਵਰਵੈਲਮਿੰਗ ਸੀ। ਭਾਈ ਗੁਰਦੇਵ ਸਿੰਘ ਵੀ ਸਾਡੇ ਨਾਲ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਦਾ ਤਾਂ ਸ਼ੁਕਰੀਆ, ਹੁਣ ਹਰ ਵਾਰ ਹੀ ਸ਼ੁਕਰੀਆ ਹੀ ਸ਼ੁਕਰੀਆ, ਲੇਕਿਨ ਉਹ ਵੀ ਟੱਚ ਹੋਏ, ਉਹ ਕਹਿਣ ਲੱਗੇ ਵੀ ਅਸੀਂ ਬੇਸ਼ੱਕ ਚਲੋ ਚਾਰੇ ਪਾਸੇ ਵਿਚਰਦੇ ਹਾਂ, ਸੰਗਤ ਉਹਨਾਂ ਨੇ ਕਿਹਾ ਤੁਹਾਨੂੰ ਪਿਆਰ ਕਰਦੀ ਹੈ, ਪਰ ਇਹ ਜਿਹੜਾ ਇਸ ਲੈਵਲ ਦਾ ਇਜ਼ਹਾਰ ਹੈ, ਮੈਂ ਕਿਹਾ ਵੀ ਜਦੋਂ ਇਸ ਕਿਸਮ ਦਾ ਕੁਛ ਵਾਕਿਆ ਹੁੰਦਾ ਅਤੇ ਜੇ ਕੋਈ ਕਿਤੇ ਢਹਿੰਦੀ ਕਲਾ ਵੱਲ ਮਨ ਜਾ ਵੀ ਰਿਹਾ ਹੋਏ ਅਤੇ ਉਹ ਸਭ ਦੂਰ ਹੋ ਜਾਂਦੀ ਹੈ। ਔਰ ਅਸੀਂ ਵੀਰ ਮੋਹਨ ਸਿੰਘ, ਅਮਰੀਕ ਸਿੰਘ ਹੋਰਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਨੇ ਕਿਹਾ ਜੀ ਬਹੁਤ ਗੱਲਾਂ ਤੁਹਾਡੇ ਨਾਲ ਅਸੀਂ ਕਰਨੀਆਂ ਸੀ, ਪਰ ਉੱਥੇ ਵੀ ਗੁਰਦੁਆਰਾ ਸਾਹਿਬ ਵੀ ਉਹ ਆਏ, ਉਦੋਂ ਵੀ ਉਹਨਾਂ ਨੇ ਕਿਹਾ ਵੀ ਸਾਨੂੰ ਸੀ ਕਿ ਵੀ ਅਸੀਂ ਤੁਹਾਡੇ ਨਾਲ ਬਹੁਤ ਗੱਲਾਂ ਕਰਨਾ ਚਾਹੁੰਦੇ ਹਾਂ। ਮੈਂ ਉਹਨਾਂ ਨੂੰ ਇਹ ਕਿਹਾ ਵੀ ਕਿ ਮੈਂ ਆਪਣੀ ਅਗਲੀ ਜਦੋਂ ਵੀ ਗੁਰੂ ਨੇ ਵਿਜ਼ਿਟ ਦਾ ਮੌਕਾ ਦਿੱਤਾ ਅਤੇ ਤੁਹਾਡੇ ਨਾਲ ਇੱਕ ਸ਼ਾਮ ਗੁਜ਼ਾਰਾਂਗੇ। ਸੋ ਅਸੀਂ ਅੱਜ ਜਦੋਂ ਕਿ ਵਾਪਸ ਮੁੜੇ ਹਾਂ, ਜਿਵੇਂ ਮੈਂ ਕਿਹਾ ਵੀ ਜਾਣ ਲੱਗੇ ਉਤਰਦਿਆਂ ਉਹ ਥੋਟ ਨੇ ਕੈਪਟੀਵੇਟ ਕੀਤਾ ਸੀ, ਅਤੇ ਇਹ 7-8 ਘੰਟੇ ਦੀ ਫਲਾਈਟ, ਫਿਰ ਭਾਈ ਮੋਹਨ ਸਿੰਘ, ਭਾਈ ਅਮਰੀਕ ਸਿੰਘ, ਉਹਨਾਂ ਦੇ ਪਿਆਰੇ ਚਿਹਰੇ, ਉਹਨਾਂ ਦੇ ਚਿਹਰੇ ਦੇ ਉੱਤੇ ਉਹ ਪਿਆਰ ਦੇ ਹਾਵ ਭਾਵ, ਔਰ ਮਣਾ ਮੂਹੀ ਜਿਹੜਾ ਟਰੱਕਾਂ ਦੇ ਟਰੱਕ ਭਰ ਕੇ ਅਸੀਂ ਪਿਆਰ ਦੇ UK ਦੀਆਂ ਸਿੱਖ ਸੰਗਤਾਂ ਦੇ, ਜਿਹਦੇ 'ਤੇ ਉਹਨਾਂ ਨੇ ਮੋਹਰ ਲਾਈ, ਅਸੀਂ ਉਹਨਾਂ ਦਾ
ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ, ਕਿਉਂਕਿ ਇਹ ਇੱਕ ਜ਼ਰੂਰੀ ਵੀ ਹੁੰਦਾ ਕਿ ਜਿੱਥੇ ਤੁਸੀਂ ਪ੍ਰਾਹੁਣਚਾਰੀ ਮਾਣੀ ਹੈ, ਕਿਉਂਕਿ ਇਹ ਗੱਲ ਇਕੱਲੀ ਇੰਡੀਵਿਜੁਅਲ ਨਹੀਂ ਹੈ, ਇਸ ਗੱਲ ਦਾ ਧਿਆਨ ਰਹੇ ਕਿ ਬਈ ਅਸੀਂ ਕੋਈ ਜੇ ਸਾਡੀ ਕੋਈ ਹੋਂਦ ਹੈ ਜਾਂ ਸਾਡੇ ਪ੍ਰਤੀ ਸਿੱਖ ਸੰਗਤ ਦੇ ਵਿੱਚ ਪਿਆਰ ਹੈ ਤੇ ਇਸ ਲਈ ਕਿ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਗੁਰੂ ਦੇ ਪੰਥ ਦੀ ਗੱਲ ਕਰਦੇ ਹਾਂ, ਕੌਮ ਦੇ ਉਹਨਾਂ ਸ਼ਹੀਦਾਂ ਦੇ ਡੁੱਲੇ ਖੂਨ ਦਾ ਹੱਕ ਲੈਣ ਦੀ ਗੱਲ ਕਰਦੇ ਹਾਂ, ਤੇ ਇਹ ਜਿਹੜਾ ਪੰਥ ਪਰਿਵਾਰ ਹੈ ਇਹ ਠੀਕ ਹੈ ਜਦੋਂ ਤੁਸੀਂ ਇਸ ਰਸਤੇ ਨੂੰ ਚੁਣਦੇ ਹੋ। ਬਹੁਤ ਵਾਰ ਜਿਵੇਂ ਹੁੰਦਾ ਕਿ ਵੀ ਤੁਸੀਂ ਇਕੱਲੇ ਨਿਕਲੇ ਔਰ ਹੌਲੀ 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 ਕਾਫਲਾ ਬਣਦਾ ਚਲਾ ਗਿਆ, ਤੁਸੀਂ ਪਿੱਛੇ ਮੁੜ ਕੇ ਦੇਖਿਆ, ਇੱਕ ਉਹ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਭਾਈ ਬਹੁਤਿਆਂ ਨੇ ਇਕਰਾਰ ਕੀਤੇ ਸੀ ਪਰ ਪਿੱਛੇ ਮੁੜ ਕੇ ਦੇਖਿਆ ਤੇ ਕੋਈ ਵੀ ਨਹੀਂ ਸੀ। ਇਹ ਵੀ ਇਸ ਕਿਸਮ ਦੇ ਵੀ ਵੇਰਵੇ ਜਿਹੜੇ ਨੇ ਸ਼ਾਇਰੀ ਵਾਲੇ ਕਹਿਣਗੇ। ਔਰ ਇਹ ਵੀ ਹੁੰਦਾ ਕਿ ਵੀ ਜਦੋਂ ਬਹੁਤ ਜ਼ੋਰ ਦਾ ਤੀਰ ਆ ਕੇ ਵੱਜਿਆ ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਉਹ ਸੀ ਜਿਹੜਾ ਮੇਰਾ ਸਭ ਤੋਂ ਪਿਆਰਾ ਸੀ, ਇਹ ਵੀ ਨਾਲ ਨਾਲ ਹੈ। ਪਰ ਮੈਂ ਇਹ ਮਹਿਸੂਸ ਕਰਦਾ ਲਗਭਗ 40 ਸਾਲ ਤੋਂ ਜ਼ਿਆਦਾ ਦੇ ਆਪਣੇ ਪੰਥਕ ਐਕਟੀਵਿਜ਼ਮ ਦੇ ਵਿੱਚ ਕਿ ਸਿੱਖ ਸੰਗਤ ਦਾ ਜੋ ਗੁਰੂ ਪ੍ਰਤੀ ਪਿਆਰ ਲਗਾਵ, ਗੁਰੂ ਪੰਥ ਪ੍ਰਤੀ, ਔਰ ਅਜੋਕੇ ਦੌਰ ਦੇ ਵਿੱਚ ਜਦੋਂ ਸਾਡਾ ਸੰਘਰਸ਼ ਇੱਕ ਟਰਨਿੰਗ ਪੁਆਇੰਟ ਲੈ ਚੁੱਕਾ ਹੈ, ਇਹ ਜਿਹੜਾ ਉਤਸ਼ਾਹ ਹੈ ਗੁਰੂ ਦੇ ਨਾਲ, ਗੁਰੂ ਪੰਥ ਦੇ ਨਾਲ, ਗੁਰੂ ਦਾ ਖਾਲਸਾ ਜਿਹੜਾ ਆਪਣੇ ਗਾਮਜ਼ਨ ਹੈ ਆਪਣੀ ਮੰਜ਼ਿਲੇ ਮਕਸੂਦ ਹਾਸਿਲ ਕਰਨ ਦੇ ਲਈ, ਇਹ ਬਹੁਤ ਵੱਡੀ ਸਟਰੈਂਥ ਹੈ। ਔਰ ਇਸ ਦਾ ਕਿਉਂਕਿ UK ਔਰ ਕੈਨੇਡਾ ਐਸੇ ਮੁਲਕ ਨੇ ਜਿੱਥੇ ਮੈਂ ਦੇਖਦਾ ਵੀ ਅਮਰੀਕਾ 'ਚ ਤਾਂ ਥੋੜ੍ਹੇ ਬਹੁਤ ਵਿੰਗਟੇਡ ਪਾ ਕੇ ਸਾਡੇ ਵੀਰ ਭੈਣਾਂ ਜਿਹੜੇ ਨੇ ਉਹ ਜਜ਼ਬਾਤਾਂ ਨੂੰ ਹਾਈਡ ਵੀ ਕਰਦੇ ਨੇ। UK ਔਰ ਕੈਨੇਡਾ 'ਚ ਰਾ ਇਮੋਸ਼ਨਸ ਨੇ ਜਿਹਨਾਂ ਨੂੰ ਕਿਹਾ ਜਾਂਦਾ, ਉਹ ਸਿੱਧੇ ਸਿੱਧੇ ਇਜ਼ਹਾਰ ਕਰਦੇ ਨੇ, ਕਮਿਊਨਿਟੀ ਓਰੀਐਂਟਡ ਵੀ ਨੇ। ਜੇ ਜਿੰਨੇ ਵੀ ਸ਼ਹਿਰ ਉਹ ਸਲੋ ਹੋਏ, ਬਰਮਿੰਗਮ ਹੋਏ, ਦੂਜਾ ਇਵੇਂ ਹੀ ਮੁਹੱਲੇ ਨੇ, ਸੜਕਾਂ ਵੀ ਛੋਟੀ ਛੋਟੀਆਂ ਨੇ ਕਿ ਵੀ ਬਿਲਕੁਲ ਜਿਵੇਂ ਤੁਸੀਂ ਡਰਾਈਵਿੰਗ ਉਵੇਂ ਹੀ ਆ ਜਿਵੇਂ ਪੰਜਾਬ 'ਚ ਹੋ ਰਹੇ, ਸਿਰਫ ਇੱਥੇ ਆ ਵੀ ਰਾਹ 'ਚ ਕੋਈ ਗਾਂ ਜਾਂ ਮੱਝ ਜਾਂ ਕੋਈ ਦੂਜੀ ਨਹੀਂ ਆਉਂਦੀ, ਲੇਕਿਨ ਗੱਡੀ ਰਾਹ 'ਚ ਜ਼ਰੂਰ ਆ ਜਾਂਦੀ ਹੈ ਪਰ ਇੱਕ ਦੂਜੇ ਨੂੰ ਉਹ ਜਿਹੜਾ ਉਹ ਸਪੇਸ ਦੇ ਕੇ ਅੱਗੇ ਕੱਢਦੇ ਨੇ। ਸੋ ਸਾਊਥ ਹਾਲ ਵੀ ਜਾਣ ਦਾ ਸਬੱਬ ਹੋਇਆ, ਉਹਦਾ ਵੀ ਅਸੀਂ ਜ਼ਿਕਰ ਕਰਾਂਗੇ, ਕਿਉਂਕਿ ਜਿਹਨੂੰ ਮਿੰਨੀ ਪੰਜਾਬ ਔਰ ਦੂਸਰਾ ਕਿਹਾ ਜਾਂਦਾ। ਔਰ ਇਸ ਦੇ ਵਿੱਚ ਜਿਹੜਾ ਖਾਸ ਜਿਹੜਾ ਮੈਂ ਮਹਿਸੂਸ ਕੀਤਾ ਕਿ ਜਿੱਥੇ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਜਿਹੜੀ ਆਲਮੋਸਟ 15 ਸਤੰਬਰ 1984 ਨੂੰ ਹੋਂਦ 'ਚ ਆਈ, ਔਰ ਇਸ ਦਾ ਕ੍ਰੈਡਿਟ ਉਸ ਵੇਲੇ ਭਾਈ ਜਸਬੀਰ ਸਿੰਘ ਰੋਡੇ, ਜਿਹਨਾਂ ਨੂੰ ਬਾਅਦ ਦੇ ਵਿੱਚ ਸਰਬੱਤ ਖਾਲਸਾ ਨੇ ਅਕਾਲ ਤਖ਼ਤ ਦਾ ਜਥੇਦਾਰ ਵੀ ਬਣਾਇਆ ਸੀ, ਉਹਨਾਂ ਦਾ ਸਫ਼ਰ ਇੱਕ ਵੱਖਰੀ ਕਹਾਣੀ ਹੈ, ਪਰ ਕ੍ਰੈਡਿਟ ਦੇਣਾ ਬਣਦਾ ਜਿੱਥੋਂ ਜਿਸ ਦੀ ਸ਼ੁਰੂਆਤ ਹੁੰਦੀ ਹੈ। ਉਹਨਾਂ ਨੇ ਹੀ UK ਦੇ ਵਿੱਚ 15 ਸਤੰਬਰ 1984 ਨੂੰ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਉਸ ਦਾ ਦੀ ਸ਼ੁਰੂਆਤ ਕੀਤੀ। ਫਿਰ ਇਸ ਦੀਆਂ ਬ੍ਰਾਂਚਿਸ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਸਿੱਖ ਯੂਥ ਆਫ ਅਮੈਰੀਕਾ ਐਜ਼ ਏ ਪੈਰਲਲ ਔਰਗਨਾਈਜੇਸ਼ਨ ਸੀ ਉਹਨਾਂ ਦੇ ਨਾਲ ਕੰਮ ਕਰਨ ਲਈ, ਲੇਕਿਨ 8-9 ਯੂਰਪੀਅਨ ਮੁਲਕਾਂ ਦੇ ਵਿੱਚ ਵੀ ਇਸ ਦੀਆਂ ਬੜੀਆਂ ਜ਼ਬਰਦਸਤ ਬ੍ਰਾਂਚਿਸ ਬਣੀਆਂ, ਬਹੁਤ ਜ਼ੋਰਦਾਰ ਕੰਮ ਕੀਤਾ ਇਹਨਾਂ ਨੇ। ਔਰ ਇੰਡੀਅਨ ਸਿਸਟਮ ਜਿਹੜਾ ਕਿ ਹਮੇਸ਼ਾ ਹੀ ਹਰ ਮੂਵਮੈਂਟ ਨੂੰ ਜਿਹੜੀ ਹੱਕਾਂ ਦੀ ਹੈ ਉਹਨੂੰ ਦਹਿਸ਼ਤਗਰਦੀ ਦੇ ਖਾਨੇ 'ਚ ਪਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੇ UK ਦੇ ਉੱਤੇ ਔਰ ਹਕੂਮਤ 'ਤੇ ਔਰ ਦੂਸਰੇ ਦਬਾਅ ਬਣਾ ਕੇ, ਅਸੀਂ ਦੇਖਦੇ ਹਾਂ ਕਿ 2000 ਔਰ 9/11 ਤੋਂ ਬਾਅਦ ਕਿਉਂਕਿ ਹਾਲਾਤ ਇਸ ਕਿਸਮ ਦੇ ਬਣ ਗਏ, ਔਰ ਜਿਹੜੀ ਗੱਲ ਮੈਂ ਅਕਸਰ ਕਹਿੰਦਾ ਵੀ 9/11 ਸਾਡੀਆਂ ਆਜ਼ਾਦੀ ਲਹਿਰਾਂ ਲਈ ਵੀ ਕਿੰਨਾ ਮਾਰੂ ਸਾਬਤ ਹੋਇਆ, ਇਸ ਧਰਤੀ ਦੇ ਉੱਤੇ ਤਾਂ ਜੋ ਹੋਇਆ ਉਹ ਤਾਂ ਮਾਰੂ ਹੈ ਹੀ ਸੀ,
ਉਹ ਮਾਰੂ ਇਹ ਸਾਬਤ ਹੋਇਆ ਕਿ ਇਸ ਤੋਂ ਬਾਅਦ ਜਿਹੜੇ ਤਿੰਨ ਲਫ਼ਜ਼ ਨੇ ਫਰੀਡਮ ਫਾਈਟਰ, ਮਿਲੀਟੈਂਟ ਤੇ ਟੈਰੋਰਿਸਟ, ਉਹ ਟੈਰੋਰਿਸਟ ਦੇ ਵਿੱਚ ਹੀ ਲਿਪਟ ਗਏ। ਫਰੀਡਮ ਫਾਈਟਰ ਔਰ ਮਿਲੀਟੈਂਸੀ ਦਾ ਕਾਨਸੈਪਟ ਖਤਮ ਹੋ ਗਿਆ। ਔਰ ਇਸ ਲਈ ਕਿਉਂਕਿ ਜ਼ਾਹਰ ਹੈ ਕਿ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ, ਸਿੱਖ ਸਟੂਡੈਂਟ ਫੈਡਰੇਸ਼ਨ ਪੰਜਾਬ, ਜਿਨ੍ਹਾਂ ਦੇ ਸ਼ਹੀਦ ਭਾਈ ਅਮਰੀਕ ਸਿੰਘ ਔਰ ਉਹਨਾਂ ਦੀ ਇੰਸਪੀਰੇਸ਼ਨ 'ਚੋਂ ਹੀ ਇਹ ਜਥੇਬੰਦੀ ਅੱਗੇ ਤੁਰੀ, ਉਹ ਆਰਮਡ ਸਟਰਗਲ ਦੇ ਵਿੱਚ ਵੀ ਸੀ। ਸੋ ISYF, ਹਾਲਾਂਕਿ ਉਹਨਾਂ ਨੇ ਕੋਈ ਬਾਹਰ ਰਹਿੰਦਿਆਂ ਆਰਮਡ ਸਟਰਗਲ ਦੀ ਕਾਲ ਨਹੀਂ ਦਿੱਤੀ, ਹਾਲਾਂ ISYF ਦੇ ਨੌਜਵਾਨ ਉਹ ਭਾਵੇਂ UK 'ਚੋਂ ਹੋਣ, ਕੈਨੇਡਾ 'ਚੋਂ ਜਾਂ ਅਮੈਰੀਕਾ 'ਚੋਂ ਵੀ, ਸਿੱਖ ਯੂਥ ਆਫ ਅਮੈਰੀਕਾ ਦੇ ਪੰਜਾਬ ਦੀ ਧਰਤੀ 'ਤੇ ਜਾ ਕੇ ਸ਼ਹੀਦ ਹੋਏ। ਲੇਕਿਨ ਭਾਰਤ ਸਰਕਾਰ ਨੇ, ਕਿਉਂਕਿ ਅਮਰੀਕਾ ਖੁਦ ਉਸ ਟ੍ਰੈਪ 'ਚ ਫਸ ਗਿਆ ਦਹਿਸ਼ਤਗਰਦੀ ਦੇ, ਸਖ਼ਤ ਕਾਨੂੰਨ ਬਣਨ ਲੱਗੇ, ਔਰ ਇੰਡੀਆ ਨੇ ਵੀ ਜਿਹਨੇ ਪਹਿਲਾਂ ਟਾਡਾ ਲਾਇਆ ਹੋਇਆ ਸੀ, ਫਿਰ ਪੋਟਾ ਬਣਾਇਆ, ਫਿਰ ਹੁਣ ਯੂਆਪਾ ਦੀ ਗੱਲ ਹੈ, ਪਰ ਉਹਨਾਂ ਨੇ ਦਬਾਅ ਬਣਾ ਕੇ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਨੂੰ ਦਹਿਸ਼ਤਗਰਦ ਜਥੇਬੰਦੀ ਦੇ ਤੌਰ 'ਤੇ ਜਿਹੜਾ ਉਹ UK ਦੇ ਵਿੱਚ ਬੈਨ ਕਰਵਾਇਆ। ਉਹਨਾਂ ਦੇ ਅਕਾਊਂਟ ਔਰ ਜਿਹੜੇ ਉਹਨਾਂ ਦੀਆਂ ਅੱਗੋਂ ਬ੍ਰਾਂਚਿਸ ਸੀ ਜਿਹੜੀਆਂ ਉੱਥੇ ਸ਼ਹੀਦ ਪਰਿਵਾਰਾਂ ਦੀ ਜਾਂ ਮਦਦ, ਉਹਨਾਂ ਦੇ ਅਕਾਊਂਟ ਵੀ ਫਰੀਜ਼ ਕਰ ਦਿੱਤੇ। ਇਹੀ ਫਿਰ ਕੈਨੇਡਾ ਦੇ ਵਿੱਚ ਵੀ ਸਿਲਸਿਲਾ ਹੋਇਆ, ਦੂਸਰਿਆਂ ਦੇ ਵਿੱਚ ਵੀ ਹੋਇਆ, ਸ਼ਾਇਦ ਜਰਮਨ ਇੱਕੋ ਇੱਕ ਐਸਾ ਮੁਲਕ ਹੈ ਜਿਹਦੇ 'ਚ ISYF 'ਤੇ ਪਾਬੰਦੀ ਨਹੀਂ ਸੀ। ਲੇਕਿਨ ਇਹ ਕ੍ਰੈਡਿਟ ਵੀ ਜਿਹੜਾ ਜਾਂਦਾ ਹੈ ਸਾਡੇ UK ਦੇ ਸਿੰਘਾਂ ਨੂੰ, ਫੈਡਰੇਸ਼ਨ ਦੇ, ਕਿ ਉਹਨਾਂ ਨੇ, ਇਹ ਨਹੀਂ ਹੈ ਕਿ ਵੀ ਉਹ ਡਰ ਕੇ ਲੁੱਕ ਕੇ ਬੈਠ ਗਏ, ਉਹਨਾਂ ਨੇ ਫੌਰਨ ਥੋੜ੍ਹੀ ਦੇਰ ਬਾਅਦ ਆਪਣੀ ਲੀਗਲ ਟੀਮ ਔਰ ਦੂਸਰਿਆਂ ਨਾਲ ਗੱਲ ਕਰਕੇ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਨਾ ਤਾਂ ਜੇ ਪਾਬੰਦੀ ਤਾਂ ਜਥੇਬੰਦੀ 'ਤੇ ਆ, ਕੋਈ ਇੰਡੀਵਿਜੁਅਲ 'ਤੇ ਤਾਂ ਨਹੀਂ ਹੈ। ਸੋ ਉਹਨਾਂ ਨੇ ਸਿੱਖ ਫੈਡਰੇਸ਼ਨ UK ਦੀ ਜਿਹੜੀ ਹੈ ਜਥੇਬੰਦੀ ਫਾਊਂਡ ਕੀਤੀ, ਉਹਦੇ ਥੱਲੇ ਉਹਨਾਂ ਨੇ ਲੋਬਿੰਗ ਦਾ ਕੰਮ ਸ਼ੁਰੂ ਕੀਤਾ। ਲੇਕਿਨ ਉਹਨਾਂ ਨੇ ਦੂਸਰੇ ਪਾਸੇ ਉਹਨੂੰ ਚੈਲੰਜ ਵੀ ਕੀਤਾ ਕਾਨੂੰਨੀ ਤੌਰ 'ਤੇ ਕਿ ISYF ਨੂੰ ਜਿਹੜਾ ਹੈ ਉਹ ਦਹਿਸ਼ਤਗਰਦ ਜਥੇਬੰਦੀ ਬਣਾਉਣਾ ਇਹ ਬੜਾ ਵੱਡਾ ਧੱਕਾ ਹੈ। ਔਰ ਕਾਫੀ ਲੰਬੀ ਸਟਰਗਲ ਤੋਂ ਬਾਅਦ ਉਹਨਾਂ ਨੇ UK ਗਵਰਨਮੈਂਟ ਤੋਂ, ਉਹਨਾਂ ਦਾ ਜਿਹੜਾ ਵੀ ਡਿਪਾਰਟਮੈਂਟ ਇਹਦੇ ਨਾਲ ਡੀਲ ਕਰਦਾ ਹੈ, ਉਸ ਤੋਂ ਇਸ ਜਥੇਬੰਦੀ 'ਤੇ ਪਾਬੰਦੀ ਤੁੜਵਾਈ। ਲੇਕਿਨ ਉਸ ਪੀਰੀਅਡ ਤੱਕ ਸਿੱਖ ਫੈਡਰੇਸ਼ਨ UK ਨੇ ਆਪਣੀ ਥਾਂ ਬਣਾਈ, ਸਿੱਖ ਏਜੰਡਾ ਉਹਦੇ ਥੱਲੇ, ਪੋਲੀਟੀਕਲ ਲੌਬੀ। ਔਰ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਲਗਭਗ 12 ਸਿੱਖ ਮੈਂਬਰ ਪਾਰਲੀਮੈਂਟ ਨੇ, ਔਰ ਉਹਨਾਂ ਦਾ ਕਿੰਨਾ ਵੱਡਾ ਰੋਲ ਹੈ, ਕਿਉਂਕਿ ਉਹਨਾਂ ਦੇ ਵਿੱਚ ਵੀ ਜਿਹੜੇ ਮੋਢੀਆਂ 'ਚੋਂ, ਖਾਸ ਤੌਰ 'ਤੇ ਬੀਬੀ ਪ੍ਰੀਤ ਕੌਰ ਗਿੱਲ ਔਰ ਤਨਮਨਜੀਤ ਸਿੰਘ ਢੇਸੀ, ਉਹਨਾਂ ਨੇ ਕਿਵੇਂ ਪਾਰਲੀਮੈਂਟ ਦੇ ਵਿੱਚ ਸਿੱਖ ਇਸ਼ੂਜ਼ 'ਤੇ ਰੋਲ ਅਦਾ ਕੀਤਾ, ਖਾਸ ਤੌਰ 'ਤੇ ਬੀਬੀ ਪ੍ਰੀਤ ਕੌਰ ਗਿੱਲ ਨੇ। ਔਰ ਬੀਬੀ ਪ੍ਰੀਤ ਕੌਰ ਗਿੱਲ ਕਿਉਂਕਿ ਬਿਜ਼ੀ ਸਨ, ਉਹ ਵੀ ਮਿਲਣਾ ਚਾਹੁੰਦੇ ਸੀ ਸਾਨੂੰ, ਮੈਂ ਵੀ ਮਿਲਣਾ ਚਾਹੁੰਦਾ ਸੀ, ਟੈਲੀਫੋਨ 'ਤੇ ਉਹਨਾਂ ਦੇ ਨਾਲ ਗੱਲ ਹੋਈ, ਔਰ ਉਹਨਾਂ ਨੇ, ਅੱਜ ਕੱਲ੍ਹ ਉਹਨਾਂ ਦੀਆਂ ਪਾਰਟੀ ਮੀਟਿੰਗਸ ਔਰ ਦੂਸਰੀਆਂ ਚੱਲ ਰਹੀਆਂ ਨੇ, ਔਰ ਉਹਨਾਂ ਨੇ ਕਿਹਾ ਵੀ ਨੈਕਸਟ ਵਿਜ਼ਿਟ ਵੇਲੇ ਤੁਸੀਂ ਪਾਰਲੀਮੈਂਟ ਆਓ, ਅਸੀਂ ਤੁਹਾਡਾ ਜਿਹੜਾ ਤੁਸੀਂ ਜਿਹੜਾ ਵਿਜ਼ਿਟ ਕਰੋ, ਗੱਲਬਾਤ ਵੀ ਹੋਏਗੀ। ਔਰ ਮੈਂ ਵੀ ਜਿਵੇਂ ਮੇਰਾ ਹੁੰਦਾ ਹੈ, ਮੈਂ ਹਮੇਸ਼ਾ ਦੇਣ ਦਾ, ਮੈਂ ਕਿਹਾ ਵੀ ਤੁਸੀਂ ਖਾਲਸਾ ਪੰਥ ਦੀ ਪੁੱਤਰੀ ਹੋ, ਔਰ ਜੋ ਰੋਲ ਤੁਸੀਂ ਅਦਾ ਕਰ ਰਹੇ ਹੋ ਸਾਨੂੰ ਤੁਹਾਡੇ 'ਤੇ ਫਖਰ ਹੈ, ਮਾਣ ਹੈ, ਔਰ ਅਸੀਂ TV 84 ਦੇ ਉੱਤੇ ਹਮੇਸ਼ਾ ਹੀ ਜਿਹੜੀ ਵੀ ਤੁਹਾਡੀ ਸਟੇਟਮੈਂਟ ਔਰ ਸਟੈਂਡ ਹੁੰਦਾ ਹੈ ਉਸ ਨੂੰ ਡਿਸਕਸ ਕਰਦੇ ਹਾਂ। ਔਰ ਉਹਨਾਂ ਨੇ ਵੀ ਬੜੇ ਜਿਹੜੇ ਨੇ ਉਹ ਪ੍ਰਸ਼ੰਸਾ ਭਰੇ ਲਫ਼ਜ਼ ਕਹੇ। ਸੋ ਇਹਦੇ 'ਚ ਕੋਈ ਸ਼ੱਕ, ਇਹ ਸਿੱਖ ਫੈਡਰੇਸ਼ਨ UK ਦੀ ਹੀ ਇੱਕ ਆਪਣੀ ਲੌਬੀ, ਜਿਹਦੇ ਥੱਲੇ ਉਹਨਾਂ ਨੇ, ਜੇ ਅੱਜ ਲੇਬਰ ਪਾਰਟੀ ਦੀ ਹਕੂਮਤ ਨੇ ਆਪਣੀ ਮੈਨੀਫੈਸਟੋ ਦੇ ਵਿੱਚ ਵੀ ਔਰ ਆਪਣੀਆਂ ਕਮਿਟਮੈਂਟ ਜਿਹੜੇ ਇਹਨਾਂ ਦੇ ਲੀਡਰਾਂ ਨੇ ਦਿੱਤੀਆਂ ਹੋਈਆਂ ਕਿ ਉਹ June 84 'ਚ ਘੱਲੂਘਾਰੇ ਦੇ ਲਈ UK ਸਰਕਾਰ ਦਾ ਕੀ ਰੋਲ ਸੀ, ਉਹਦਾ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਕਰਾਉਣਗੇ, ਔਰ ਦੂਸਰੇ ਮੁੱਦਿਆਂ ਦੇ ਉੱਤੇ ਵੀ ਮਾਫ਼ੀ ਮੰਗਣ ਦਾ ਜਾਂ ਜਲ੍ਹਿਆਂਵਾਲੇ ਬਾਗ ਦੀ ਮਾਫ਼ੀ ਔਰ
ਹੋਰ ਵੀ ਤਿੰਨ ਚਾਰ ਮੁੱਦੇ ਜਿਹੜੇ ਨੇ ਉਹਨਾਂ ਨੇ ਰੱਖੇ ਹੋਏ ਨੇ, ਉਹ ਅਕਸਰ ਅਸੀਂ ਡਿਸਕਸ ਕਰਦੇ ਹਾਂ, ਮੈਂ ਉਸ ਵੇਰਵੇ 'ਚ ਨਹੀਂ ਜਾਵਾਂਗਾ। ਸੋ ਇਸ ਸਾਰੇ ਦਾ ਇਹ ਜਦੋਂ 40 ਸਾਲਾਂ ਦੀ ਗੱਲ ਹੋਈ ਫਿਰ ਇਹ ਟੁਗੈਦਰ ਹੋ ਗਿਆ ਕਿ ਸਿੱਖ ਫੈਡਰੇਸ਼ਨ UK ਦੇ ਵੀ 20 ਵਰ੍ਹੇ ਨੇ ਜਿਹੜੇ ਬੈਨ ਹੋਣ ਤੋਂ ਬਾਅਦ ਦੀ ਹੈ, ਅਤੇ ਪਹਿਲੇ 20 ਵਰ੍ਹੇ ISYF, ਹੁਣ ਤਾਂ ISYF 'ਤੇ ਬੈਨ ਨਹੀਂ। ਸੋ ਇਹ ਵਰ੍ਹਾ ਵੀ 40ਵੀਂ ਘੱਲੂਘਾਰੇ ਦੀ ਯਾਦ ਵੀ, ਔਰ ਇਸ ਸਾਰੇ ਦੇ ਨਾਲ ਜੁੜਿਆ ਹੋਇਆ ਪਾਰਟ ਅਸੀਂ ਜਦੋਂ ਲੈਂਡ ਕੀਤਾ ਔਰ ਫਰਾਈਡੇ ਸ਼ਾਮ ਨੂੰ ਹੀ ਜਿਹੜਾ ਅਸੀਂ ਵੀਰ ਅਨੂਪ ਸਿੰਘ ਔਰ ਉਹਨਾਂ ਦਾ ਪਰਿਵਾਰ, ਜਿਹੜੇ ਸਾਡੇ ਵੀਰ ਇੱਥੇ ਵੀ ਆ ਕੇ ਗਏ ਨੇ, ਉਹਨਾਂ ਨੇ ਆਪਣੇ ਤੌਰ 'ਤੇ ਉਹ ਪੰਥ ਦੀ ਸੇਵਾ ਕਰਦੇ ਨੇ। ਜਿਹੜਾ ਮੂਵਿੰਗ ਉਹਨਾਂ ਦਾ ਮਿਊਜ਼ੀਅਮ ਹੈ ਜਿਹਦੇ 'ਚ ਸ਼ਹੀਦ ਸਿੰਘਾਂ ਨਾਲ ਸੰਬੰਧਿਤ ਉਹਨਾਂ ਦੀਆਂ ਯਾਦਾਂ ਔਰ ਰੇਅਰ ਡਾਕੂਮੈਂਟ, ਜਿਸ ਨੂੰ ਡਿਜੀਟਲਾਈਜ਼ ਵੀ ਕਰਦੇ ਨੇ, ਡਿਸਪਲੇ ਵੀ ਕਰਦੇ ਨੇ। ਇਸ ਵਾਰ ਉਹਨਾਂ ਦੇ ਪਿਤਾ ਜੀ ਨਾਲ ਵੀ ਮਿਲਣ ਦਾ ਮੌਕਾ ਮਿਲਿਆ, ਉਹ ਉਹਨਾਂ ਦੇ ਘਰ ਵੀ ਅਸੀਂ ਮਿਲੇ, ਔਰ ਜਦੋਂ ਅਸੀਂ ਕੱਲ੍ਹ ਫਲਾਈ ਕਰਨਾ ਸੀ ਉਹ ਚੇਚਾ ਵੀਰ ਦਵਿੰਦਰਜੀਤ ਸਿੰਘ ਹੋਰਾਂ ਦੇ ਘਰ ਵੀ ਆਏ। ਸੋ ਇਸੇ ਤਰ੍ਹਾਂ ਸੈਚਰਡੇ ਜਿਵੇਂ ਅਸੀਂ ਪਲੈਨ ਸੀ, ਪਲੈਨ ਦਾ ਸਾਡਾ ਹਿੱਸਾ ਸੀ, ਕਿਉਂਕਿ ਇਹ ਜਿਹੜਾ ਡਾਕਟਰ ਚੀਮਾ, ਇਕਤਾਰ ਕਰਾਮਤ ਚੀਮਾ, ਜਿਨ੍ਹਾਂ ਤੋਂ ਸਾਡੇ ਵਿਊਰ ਵਾਕਫ ਨੇ, ਉਹ ਬਰਮਿੰਘਮ ਸ਼ਹਿਰ 'ਚ ਰਹਿੰਦੇ ਨੇ, ਬਹੁਤ ਵੱਡੀ ਸੇਵਾ ਉਹਨਾਂ ਦੀ ਸਿੱਖ ਪੰਥ ਲਈ ਹੈ, ਯੂਨਾਈਟਿਡ ਨੇਸ਼ਨਸ ਦੇ ਵਿੱਚ ਜੈਨੋਸਾਈਡ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ, ਹੁਣ ਵੀ ਪਿਛਲੇ ਦਿਨਾਂ 'ਚ ਉਹਨਾਂ ਦੀ ਇੱਕ ਰਿਪੋਰਟ, ਕਿਉਂਕਿ ਫਰੀਡਮ ਹਾਊਸ ਨੇ ਵੀ ਇੰਡੀਆ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਔਰ ਦੂਸਰੇ ਦੇ ਉੱਤੇ ਰਿਪੋਰਟ ਕੱਢੀ ਹੈ ਜਿਹਦੇ 'ਚ ਉਹ ਵੀ ਇੱਕ ਲਿਖਾਰੀਆਂ 'ਚੋਂ ਨੇ। ਸੋ ਉਹਨਾਂ ਨੂੰ ਜਦੋਂ ਪਤਾ ਲੱਗਾ ਔਰ ਉਹਨਾਂ ਦੇ ਸੱਦੇ ਦੇ ਉੱਤੇ ਅਸੀਂ ਉਹਨਾਂ ਦੇ, ਉਹ ਆਪਣੇ ਘਰ ਵੀ ਲੱਗੇ ਬਰਮਿੰਘਮ 'ਚ, ਉਹਨਾਂ ਦਾ ਘਰ ਹੈ, ਔਰ ਫਿਰ ਲੰਚ ਦੇ ਉੱਤੇ ਵੀ, ਔਰ ਉਹਦੇ 'ਚ ਖਾਸ ਤੌਰ 'ਤੇ ਉਹਨਾਂ ਨੇ ਭਾਈ ਜੋਗਾ ਸਿੰਘ ਜਿਹੜੇ ਪ੍ਰੋਮੀਨੈਂਟ ਆਗੂ ਨੇ UK ਦੇ ਵਿੱਚ, ਵਰਲਡ ਸਿੱਖ ਪਾਰਲੀਮੈਂਟ ਨਾਲ ਵੀ ਸੰਬੰਧਿਤ ਨੇ, ਔਰ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਦੁਆਰਿਆਂ ਦੀ ਮੁੜ ਉਸਾਰੀ ਔਰ ਸਾਂਭ ਸੰਭਾਲ ਦੇ ਵਿੱਚ ਉਹਨਾਂ ਦਾ ਜਥਾ ਮੇਨ ਰੋਲ ਅਦਾ ਕਰਦਾ, ਉਹਨਾਂ ਨੂੰ ਵੀ ਲੰਚ 'ਤੇ ਸੱਦ ਲਿਆ। ਔਰ ਇਸ ਤੋਂ, ਕਿਉਂਕਿ ਇਹ ਰਾਊਟ ਇਵੇਂ ਹੀ ਬਣਦਾ ਸੀ ਕਿ ਬਰਮਿੰਘਮ ਤੋਂ ਹੀ ਫਿਰ ਅਸੀਂ ਵੋਲਪਰਹੈਂਪਟਨ, ਜਿੱਥੇ ਕਿ ਸ਼ਾਮ ਨੂੰ ਇੱਕ ਮੀਡੀਆ ਦੇ ਲਈ ਵਿਚਾਰ ਗੋਸ਼ਟੀ ਰੱਖੀ ਹੋਈ ਸੀ, ਉੱਥੇ ਡਾਕਟਰ ਚੀਮਾ ਨੇ ਹੀ ਸਾਨੂੰ ਡਰੋਪ ਕੀਤਾ, ਭਾਈ ਗੁਰਦੇਵ ਸਿੰਘ ਵੀ ਸਾਡੇ ਨਾਲ ਸਨ, ਔਰ ਇਸ ਸਾਰੇ ਦੇ ਵਿੱਚ ਜਿਹੜਾ ਭਾਈ ਅਮਰੀਕ ਸਿੰਘ ਸਿੱਖ ਫੈਡਰੇਸ਼ਨ UK ਦੇ ਜਿਹੜੇ ਲੰਬਾ ਵਕਤ ਤੋਂ ਚੇਅਰਪਰਸਨ, ਔਰ ਉਹਨਾਂ ਦੇ ਬਾਕੀ ਅਹੁਦੇਦਾਰ ਜਿਹਨਾਂ ਦਾ ਮੈਂ ਜ਼ਿਕਰ ਕਰਾਂਗਾ, ਔਰ ਇਹ ਜਿਹੜੀ ਸੈਚਰਡੇ ਦੀ ਵਿਚਾਰ ਦਰਸ਼ਕ, ਕਿਉਂਕਿ ਮੈਂ ਜਿਉਂ ਜਿਉਂ ਬੋਲ ਰਿਹਾ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਉਹਨਾਂ ਓਕੇਜ਼ਨਸ ਦੀਆਂ ਪਿਕਚਰਸ ਨੇ, ਜਿਹੜੀ ਵਿਚਾਰ ਗੋਸ਼ਟੀ ਜਿਹਦੇ ਵਿੱਚ ਭਾਈ ਮਨਧੀਰ ਸਿੰਘ ਜਿਹੜੇ ਪੰਜਾਬ ਤੋਂ ਖਾਸ ਤੌਰ 'ਤੇ, ਉਹੀ 3 ਕੀਨੋਟ ਸਪੀਕਰ ਉਹਨਾਂ ਨੇ ਕਨਵੈਨਸ਼ਨ ਦੇ ਲਈ ਉਹਨਾਂ ਨੂੰ ਸੱਦਿਆ ਹੋਇਆ ਸੀ, ਉਹਨਾਂ 'ਚ ਮੇਰਾ ਸੀ, ਭਾਈ ਮਨਧੀਰ ਸਿੰਘ ਔਰ ਭਾਈ ਮਨਿੰਦਰ ਸਿੰਘ, ਜਿਹਨਾਂ ਨੂੰ ਖੁਦ ਭਾਈ ਹਰਦੀਪ ਸਿੰਘ ਨਿੱਜਰ ਦੇ ਜਿਹੜੇ ਸਾਥੀ ਸਹਿਯੋਗੀ ਔਰ ਇਸ ਵੇਲੇ ਉੱਭਰਦੇ ਯੂਥ ਲੀਡਰ ਨੇ, ਉਹਨਾਂ ਦੀ ਜਾਨ ਨੂੰ ਵੀ ਕਿਵੇਂ ਖਤਰਾ ਔਰ ਡਿਊਟੀ ਟੂ ਵਾਰ ਨੋਟਿਸ ਕਿੰਨੇ ਉਹਨਾਂ ਨੂੰ ਮਿਲੇ, ਉਹਨਾਂ ਦਾ ਵੇਰਵਾ ਉਹਨਾਂ ਨੇ ਵੀ ਦਿੱਤਾ। ਸੋ ਉਹ ਸਾਡੇ 3 ਦੇ ਨਾਲ ਬਾਕੀ ਸਾਰੀ ਜਿਹੜੀ ਟੋਪ ਲੀਡਰਸ਼ਿਪ ਹੈ ਸਿੱਖ ਫੈਡਰੇਸ਼ਨ UK ਦੀ, ਜਿਵੇਂ ਮੈਂ ਭਾਈ ਅਮਰੀਕ ਸਿੰਘ ਹੋਰਾਂ ਦਾ ਜ਼ਿਕਰ ਕੀਤਾ, ਭਾਈ ਨਰਿੰਦਰਜੀਤ ਸਿੰਘ ਜਿਹੜੇ ਫੈਡਰੇਸ਼ਨ ਦੇ ਇੱਕ ਪਾਰਟ ਜਦੋਂ ਫੈਡਰੇਸ਼ਨਾਂ 'ਚ ਵੀ ਵੰਡ ਹੋਈ ਸੀ ਉਹਦੇ ਲੀਡਰ ਸਨ, ਔਰ ਇਸੇ ਤਰ੍ਹਾਂ ਹੋਰ ਸਾਡੇ ਵੀਰ ਵੀ ਜਿਹੜੇ ਨੇ ਉਹ ਸਾਰੇ ਦਾ ਹਿੱਸਾ ਸੀ, ਉਹ ਵੀ ਲਾਈਵ ਚੱਲੀ, ਬਹੁਤ ਸਾਰੇ TV ਚੈਨਲਸ 'ਤੇ, TV 84 ਨੇ ਵੀ ਉਹਨੂੰ ਲਾਈਵ ਕਵਰ ਕੀਤਾ, ਅਕਾਲ ਚੈਨਲ ਮੁੱਖ ਤੌਰ 'ਤੇ ਉਹਦਾ, ਉਹਨਾਂ ਦੇ ਲੇਖ ਬਹੁਤ ਸਾਰੀਆਂ ਥਾਵਾਂ 'ਤੇ ਗਏ, ਉਹਨਾਂ ਨੇ
ਰਿਮਾਰਕੇਬਲ ਜਿਹੜੀ ਹੈ ਉਸਦੀ ਕਵਰੇਜ ਕੀਤੀ ਔਰ ਅਸੀਂ ਆਪਣੀ TV84 ਦੀ ਟੀਮ ਟੋਰਾਂਟੋ ਬੇਸਡ ਔਰ ਇੱਥੋਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਕਿਉਂਕਿ 5 ਘੰਟੇ ਦਾ ਟਾਈਮ ਡਿਫਰੈਂਸ ਹੋਣ ਦੇ ਨਾਤੇ ਇਹ ਈਜ਼ੀ ਨਹੀਂ ਹੈ ਕਿ ਹਰ ਟਾਈਮ ਫਰੇਮ ਨੂੰ ਕੈਚ ਕਰਨਾ ਔਰ ਇਹ ਜਿਹੜੀ ਹੈ ਜਦੋਂ ਤੱਕ ਇਹ ਵਿਚਾਰ ਗੋਸ਼ਟੀ ਲਾਈਵ ਹੋਈ ਅਗਲੇ ਦਿਨ ਕਨਵੈਨਸ਼ਨ ਸੀ ਸੋ ਆਲਰੇਡੀ ਥਾਊਜ਼ੈਂਡਸ ਆਫ ਵਿਊਰਸ ਜਿਹੜੇ ਨੇ ਸਾਡੇ ਆਪਣੇ ਚੈਨਲ 'ਤੇ 10-11 ਹਜ਼ਾਰ ਵਿਊਰ ਜਿਹੜੇ ਨੇ ਯੂਟਿਊਬ ਦੇ ਉੱਤੇ ਸਨ ਬਾਕੀ ਜਿਹੜੇ ਗੈਜਟਸ ਰਾਹੀਂ ਚੱਲਿਆ ਉਹ ਵੱਖਰੀ ਲਾਈਨ ਸੀ ਔਰ ਇਸ ਦੇ ਨਾਲ ਜਿਹੜਾ ਅਗਲੇ ਦਿਨ ਸੰਡੇ ਦੀ ਮੇਨ ਕਨਵੈਨਸ਼ਨ ਜਿਹੜੀ ਕਿ ਬਹੁਤ ਜ਼ਬਰਦਸਤ ਸੀ 10 ਹਜ਼ਾਰ ਤੋਂ ਜ਼ਿਆਦਾ 2-2 ਘੰਟੇ ਤੱਕ ਜਿਹੜਾ ਉਹ ਮੱਥਾ ਟੇਕਣ ਦੀ ਲਾਈਨ ਵੀ ਦਰਸ਼ਕ ਦੇਖ ਸਕਦੇ ਨੇ ਕਿ ਇੰਨੀ ਹਿਊਜ ਗੈਦਰਿੰਗ ਔਰ ਜਿਸ ਉਤਸ਼ਾਹ ਦੇ ਨਾਲ ਕਿਉਂਕਿ ਉਹਦੇ 'ਚ ਕੁਦਰਤੀ ਪਿਛਲੇ ਬੀਤੇ ਦਿਨਾਂ ਦੀ ਹਾਲਾਂ ਸਾਡੇ UK ਆਉਣ ਬਾਰੇ ਕੋਈ ਉਸ ਤੋਂ ਪਹਿਲਾਂ ਅਨਾਊਂਸਮੈਂਟ ਨਹੀਂ ਸੀ ਜਾਂ ਕੋਈ ਉਹਦੇ 'ਚ ਐਡਵਰਟੀਜ਼ਮੈਂਟ ਦਾ ਹਿੱਸਾ ਨਹੀਂ ਸੀ ਲੇਕਿਨ ਜਿਉਂ ਜਿਉਂ ਇਹ ਸਾਰਾ ਇੱਕ ਮੋਮੈਂਟਮ ਬਣੀ ਵਿਚਾਰ ਗੋਸ਼ਟੀ ਨੇ ਮਾਹੌਲ ਸੈੱਟ ਕੀਤਾ ਔਰ ਫਿਰ ਦੂਰ ਦੁਰਾਡਿਓਂ ਕਈਆਂ ਨੇ ਕਿ 3-3 ਘੰਟੇ ਡਰਾਈਵ ਕਰਕੇ ਆਏ ਕੁਛ ਵੀਰ ਭੈਣਾਂ ਉਹਨਾਂ ਨੇ ਕਿਹਾ ਜੀ ਅਸੀਂ ਸੁਣਿਆ ਤੁਸੀਂ ਆਏ ਹੋਏ ਹੋ ਔਰ ਬਾਕੀ ਵੀ ਹਰ ਇੱਕ ਦਾ ਇਸ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਯੋਗਦਾਨ ਹੈ ਅਗੇਨ ਗੱਲ ਤਾਂ ਪੰਥ ਦੀ ਹੈ ਔਰ ਇਹ ਆਲਮੋਸਟ ਕਿਉਂਕਿ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਬਹੁਤ ਵਾਰ ਹੁੰਦਾ ਮੈਂ ਇੱਥੇ ਵੀ ਗੁਰਦੁਆਰਿਆਂ 'ਚ ਦੇਖਦਾ ਜਦੋਂ ਭੋਗ ਪੈਂਦਾ ਹੈ ਜਾਂ ਉਹੀ 5-7-10 ਬੈਠੇ ਹੁੰਦੇ ਨੇ ਲੇਕਿਨ ਸਾਰੇ ਫੈਡਰੇਸ਼ਨ ਦੇ ਐਕਟਿਵਿਸਟ ਪੂਰਾ ਦੀਵਾਨ ਹਾਲ ਭਰਿਆ ਹੋਇਆ ਔਰ 11 ਵਜੇ ਤੋਂ ਲੈ ਕੇ 4 ਵਜੇ ਤੱਕ 5 ਘੰਟੇ ਕਾਰਵਾਈ ਚੱਲੀ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਲੋਕਲ ਕੀ ਹੈ ਅਦਰਵਾਈਜ਼ ਕੀ ਹੈ ਔਰ ਉਹਨਾਂ ਦੀ ਜਿਹੜੀ ਹੈ ਪ੍ਰੈਸ ਸਟੇਟਮੈਂਟ ਉਸ ਨੂੰ ਅਸੀਂ ਡਿਸਕਸ ਕਰਾਂਗੇ ਬਾਅਦ ਦੇ ਵਿੱਚ ਔਰ ਇਹ ਸਾਰੇ ਤੋਂ ਬਾਅਦ ਅਸੀਂ ਆਲਰੇਡੀ ਇਹ ਖਬਰ ਜਦੋਂ ਸਾਡੇ ਡਰਬੀ ਵਾਲੇ ਵੀਰਾਂ ਨੂੰ ਔਰ ਖਾਸ ਤੌਰ 'ਤੇ ਵੀਰ ਮਨਪ੍ਰੀਤ ਸਿੰਘ ਵਰਲਡ ਸਿੱਖ ਪਾਰਲੀਮੈਂਟ ਜਾਂ ਭਾਈ ਜੋਗਾ ਸਿੰਘ ਉਹਨਾਂ ਨੂੰ ਪਤਾ ਲੱਗੀ ਸੀ ਪ੍ਰੀਵੀਅਸ ਡੇ ਸੋ ਉਹਨਾਂ ਨੇ ਆਲਰੇਡੀ ਪ੍ਰਬੰਧ ਕੀਤਾ ਸੀ ਕਿ ਡਰਬੀ ਗੁਰਦੁਆਰਾ ਸਾਹਿਬ 'ਚ ਜਿੱਥੇ ਇੱਕ ਖਾਸ ਮਿਊਜ਼ੀਅਮ ਔਰ ਇਹਦੇ 'ਤੇ ਅਸੀਂ ਇਹ ਵੀ ਦੱਸ ਦਈਏ ਕਿ ਅੱਜ ਅਸੀਂ ਪਾਸਿੰਗ ਰੈਫਰੈਂਸ ਗੱਲ ਕਰ ਰਹੇ ਹਾਂ ਪਰ ਅਸੀਂ ਜਿਹੜਾ ਉਹਨਾਂ ਦੀਆਂ ਛੋਟੀ ਛੋਟੀਆਂ ਵੀਡੀਓਜ਼ ਵੀ ਰਿਕਾਰਡ ਕੀਤੀਆਂ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਉਹ ਸ਼ੇਅਰ ਵੀ ਕਰਾਂਗੇ ਔਰ ਇਹ ਜਿਹੜਾ ਉਹਨਾਂ ਨੇ ਸਿੱਖ ਮਿਊਜ਼ੀਅਮ ਡਰਬੀ ਦੇ ਵਿੱਚ ਬਣਾਇਆ ਹੋਇਆ ਵੀਰ ਰਜਿੰਦਰ ਸਿੰਘ ਪੁਰੇਵਾਲ ਜਿਹੜੇ ਪੰਜਾਬ ਟਾਈਮਸ ਨੂੰ ਰਨ ਕਰਦੇ ਨੇ ਲੰਬੇ ਵਕਤ ਤੋਂ ਲਗਭਗ 15 ਸਾਲ ਸਾਡੇ ਰਾਈਟ ਅਪ ਐਡੀਟੋਰੀਅਲ ਖਾਲਿਸਤਾਨ ਕਾਲਿੰਗ ਵਿੱਚ ਛਪਦੇ ਰਹੇ ਉਹਨਾਂ ਨੇ ਨਿੱਘੀ ਵੈਲਕਮ ਕੀਤੀ ਔਰ ਹੋਰ ਵੀ ਬਹੁਤ ਸਾਰੇ ਵੀਰ ਐਸ ਸੁਰਿੰਦਰ ਜਿਹੜੇ ਸੋਸ਼ਲ ਮੀਡੀਆ 'ਤੇ ਹਮੇਸ਼ਾ ਹੀ ਪੰਥਕ ਗੱਲ ਨੂੰ ਬੜੇ ਚੰਗੇ ਢੰਗ ਨਾਲ ਰੱਖਦੇ ਨੇ ਉਹ ਡਰਬੀ ਰਹਿੰਦੇ ਨੇ ਗੁਰਦੁਆਰਾ ਸਾਹਿਬ ਵੀ ਆਏ ਹੋਏ ਸੀ ਉੱਥੇ ਪਹੁੰਚੇ ਔਰ ਇਵੇਂ ਹੀ ਵੀਰ ਮਨਪ੍ਰੀਤ ਸਿੰਘ ਔਰ ਵੀਰ ਜੋਗਾ ਸਿੰਘ ਔਰ ਉਹਨਾਂ ਦੀ ਸਾਰੀ ਟੀਮ ਇੰਨੇ ਕੁ ਇੰਪ੍ਰੈਸਿਵ ਅੰਦਾਜ਼ 'ਚ ਉਹਨਾਂ ਨੇ ਸਾਡਾ ਵੈਲਕਮ ਕੀਤਾ ਮਿਊਜ਼ੀਅਮ ਦਾ ਟੂਰ ਵੀ ਕੀਤਾ ਔਰ ਫਿਰ ਇੱਕ ਜਿਹੜਾ ਖਾਸ ਜਿਹੜਾ ਉਹਨਾਂ ਨੇ ਸਾਨੂੰ ਮਾਣ ਦਿੱਤਾ ਕਿ ਉਹਨਾਂ ਨੇ ਸਾਡੇ ਤੋਂ ਇੱਕ ਪਲਾਂਟ ਜਿਹੜੇ ਵੀ ਉਹਨਾਂ ਨੇ ਕਿਹਾ ਜੀ VIP ਇੱਥੇ ਜਥੇਦਾਰ ਵੀ ਆਏ ਨੇ ਅਕਾਲ ਤਖ਼ਤ ਉਹਨਾਂ ਦੀ ਯਾਦ ਨੂੰ ਰੱਖਣ ਲਈ ਇੱਕ ਪੌਦਾ ਲਾਇਆ ਜਾਂਦਾ ਉਹਨਾਂ ਨੇ ਹਾਲਾਂ ਰਾਤ ਹੋ ਗਈ ਸੀ ਹਨੇਰਾ ਲੇਕਿਨ ਉਹਨਾਂ ਨੇ ਉਹ ਸਾਰਿਆਂ ਨੂੰ ਜਿਹੜਾ ਉਹ ਸਾਨੂੰ ਮਾਣ ਦਿੱਤਾ ਔਰ ਉੱਥੋਂ ਫਿਰ ਰਾਤ ਜਿਹੜੇ ਨੇ ਵੀਰ ਮਨਪ੍ਰੀਤ ਸਿੰਘ ਤੋਂ ਆਲਮੋਸਟ 2-2.5 ਘੰਟੇ ਦੀ ਡਰਾਈਵ ਸੀ ਵੀਰ ਦਵਿੰਦਰਜੀਤ ਸਿੰਘ ਹੋਰਾਂ ਦਾ ਘਰ ਉੱਥੇ ਰਾਤ ਉਹ ਛੱਡਣ ਵੀ ਗਏ ਉਹਨਾਂ ਦੇ ਨਾਲ ਇੱਕ ਸਿੰਘ ਹੋਰ ਔਰ ਰਾਹ ਦੇ ਵਿੱਚ ਵੀ ਬਹੁਤ ਸਾਰਾ ਜਿਹੜਾ ਵਰਲਡ ਸਿੱਖ ਪਾਰਲੀਮੈਂਟ ਦਾ ਜਿਹੜਾ ਕਿਉਂਕਿ ਵੀਰ ਮਨਪ੍ਰੀਤ ਸਿੰਘ ਮੁੱਖ ਤੌਰ ਦੇ ਉੱਤੇ ਜਿੰਨੀਆਂ ਪ੍ਰੈਸ ਰਿਲੀਜ਼ ਔਰ ਦੂਸਰਾ ਹੁੰਦਾ ਇੱਕ ਐਜ਼ ਏ ਸਪੋਕਸਪਰਸਨ ਉਹਨਾਂ ਦਾ ਵੱਡਾ ਰੋਲ ਹੈ ਔਰ ਉਹਨਾਂ ਦੇ ਨਾਲ ਹੋਰ ਵੀ ਜਿਹੜੀਆਂ ਵਿਚਾਰਾਂ ਔਰ ਸਾਥੀ ਸਿੰਘ ਜਿਹੜੇ ਪਾਕਿਸਤਾਨ ਵੀ ਜਿਨ੍ਹਾਂ ਨੇ ਵਿਜ਼ਿਟ ਕੀਤਾ ਉਸ ਮਿਊਜ਼ੀਅਮ ਨਾਲ ਵੀ ਸੰਬੰਧਿਤ ਨੇ ਜਿਹੜਾ ਕਿ ਡਰਬੀ ਦੇ
ਗੁਰਦੁਆਰਾ ਸਾਹਿਬ 'ਚ ਹੈ। ਸੋ ਉਹਨਾਂ ਦੇ ਨਾਲ ਵੀ ਸਾਡੀ ਗੁਫ਼ਤਗੂ ਦਾ ਅਸੀਂ ਆਨੰਦ ਮਾਣਿਆ। ਔਰ ਫਿਰ ਮੰਡੇ ਜਿਹੜੀ ਉਤਰਦਿਆਂ ਮੈਂ ਕਿਹਾ ਸੀ ਕਿ ਮਹਾਰਾਜਾ ਦਲੀਪ ਸਿੰਘ ਨਾਲ ਇਹਨਾਂ ਨੇ ਕੀ ਕੀਤਾ ਔਰ ਮਹਾਰਾਣੀ ਜੰਦਾਂ ਦੇ ਕੀ ਬੋਲ ਨੇ। ਹਾਲਾਂ ਵੀਰ ਦਵਿੰਦਰ ਜੀ ਕਹਿਣ ਲੱਗੇ ਕਿ ਉੱਥੇ ਕੀ ਜਾਣਾ, ਉਹ ਗੁਲਾਮੀ ਦੀ ਨਿਸ਼ਾਨੀ ਹੈ। ਮੈਂ ਕਿਹਾ ਨਹੀਂ, ਗੁਲਾਮੀ ਦੀ ਥਾਂ 'ਤੇ ਵੀ ਜਾ ਕੇ ਉਹ ਅਹਿਸਾਸ ਕਰਨਾ ਕਿ ਅੱਜ 175 ਵਰੇ ਬੀਤ ਗਏ ਨੇ, 1849 'ਚ ਸਾਡਾ ਸਿੱਖ ਰਾਜ ਅੰਗਰੇਜ਼ਾਂ ਨੇ ਆਪਣੇ ਪੇਟੇ ਪਾਇਆ ਸੀ। ਔਰ ਦਲੀਪ ਸਿੰਘ ਮਹਾਰਾਣੀ ਜੰਦਾਂ ਦੀ ਕਹਾਣੀ ਤਾਂ ਕਿਸੇ ਵੀ ਗ੍ਰੀਕ ਟ੍ਰੈਜਡੀ ਨਾਲੋਂ ਵੀ ਪੇਨਫੁੱਲ ਦੁਖੀ ਹੈ, ਮਾਂ ਪੁੱਤ ਦੀ ਕਹਾਣੀ ਹੈ। ਔਰ ਜਿਉਂ ਹੀ ਅਸੀਂ ਉਹਨਾਂ ਦੀ ਦਲੀਪ ਸਿੰਘ ਦੀ ਸਮਾਧ ਔਰ ਦਰਸ਼ਕ ਦੇਖ ਸਕਦੇ ਨੇ, ਉਹਨਾਂ ਦੇ ਨਾਲ ਹੀ ਉਹਨਾਂ ਦੀ ਵਾਈਫ ਜਿਹੜੀ ਹੈ ਬੰਬਾ ਉਹਦਾ ਨਾਂ ਸੀ, ਉਹਦੀ ਸਮਾਧ ਵੀ ਹੈ ਉੱਥੇ ਖਲੋਤਿਆਂ। ਜਿਹੜਾ ਇਮੀਡੀਏਟ ਮੇਰੇ ਮਨ 'ਚ ਬਹਾਦਰ ਸ਼ਾਹ ਜ਼ਫਰ ਜਦੋਂ ਉਹਨਾਂ ਨੂੰ ਜਲਾਵਤਨ ਕਰਕੇ ਰੰਗੂਨ ਭੇਜ ਦਿੱਤਾ ਸੀ 1857 ਦੇ ਗਦਰ ਤੋਂ ਬਾਅਦ, ਔਰ ਮਰਨ ਤੋਂ ਪਹਿਲਾਂ ਉਹਨਾਂ ਨੇ ਅੰਗਰੇਜ਼ਾਂ ਨੂੰ ਲਿਖਿਆ ਕਿ ਬਈ ਮੈਂ, ਮੇਰੀ ਚਾਹਨਾ ਹੈ ਕਿ ਮੈਨੂੰ ਦਿੱਲੀ ਦੇ ਵਿੱਚ ਦਫਨਾਇਆ ਜਾਏ, ਜਿਸ ਦਿੱਲੀ ਨਾਲ 'ਚ ਮੈਂ ਆਪਣੀ ਜਵਾਨੀ ਗੁਜ਼ਾਰੀ ਔਰ ਦੂਸਰੀ। ਔਰ ਉਹ ਉਹਨਾਂ ਨੇ ਡਿਨਾਈ ਕਰਤਾ ਸੀ। ਔਰ ਉਸ ਦੇ ਉੱਤੇ ਉਹਨਾਂ ਨੇ ਫਿਰ ਉਹ ਉਰਦੂ ਦੇ ਸ਼ਾਇਰ ਵੀ ਸੀ, ਇੱਕ ਸ਼ੇਅਰ ਕਿਹਾ ਜਿਹੜਾ ਅੱਜ ਤੱਕ ਵੀ ਇਹੀ ਮੇਰੇ ਮਨ 'ਚ ਇਕਦਮ ਆਇਆ ਕਿ ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੇਂ ਕੱਟ ਗਏ ਦੋ ਇੰਤਜ਼ਾਰ ਮੇਂ, ਕਿਤਨਾ ਹੈ ਬਦ ਨਸੀਬ ਜ਼ਫਰ ਦਫਨ ਕੇ ਲੀਏ, ਦੋ ਗਜ਼ ਜ਼ਮੀਂ ਭੀ ਨਾ ਮਿਲੀ ਕੂਏ ਯਾਰ ਮੇਂ, ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੇਂ। ਸੋ ਉੱਥੋਂ ਨਿਕਲ ਕੇ ਫਿਰ ਸਾਡੇ ਵੀਰ ਜੀ ਨੇ ਦੱਸਿਆ ਕਿ ਭਾਈ 1999 'ਚ ਜਦੋਂ 300 ਸਾਲਾ ਖਾਲਸਾ ਸਾਜਨਾ ਦਿਵਸ ਸੀ ਅਤੇ ਉਦੋਂ ਪ੍ਰਿੰਸ ਸੀ ਚਾਰਲਸ, ਹੁਣ ਤਾਂ ਕਿੰਗ ਹੈ, ਉਹਨੇ ਇੱਕ ਪਾਰਕ ਦੇ ਵਿੱਚ ਜਿਹੜਾ ਦਲੀਪ ਸਿੰਘ ਹੈਰੀਟੇਜ ਫਾਊਂਡੇਸ਼ਨ ਦਾ ਐਫਰਟ ਨਾਲ ਇੱਕ ਬੁੱਤ ਜਿਹੜਾ ਉਹਨਾਂ ਦਾ ਘੋੜ ਚੜ੍ਹੇ ਦਾ ਉਹ ਐਸਟੈਬਲਿਸ਼ ਕੀਤਾ। ਔਰ ਅਸੀਂ ਉਸਨੂੰ ਦੇਖਣ ਗਏ, ਬੁੱਤ ਤਾਂ ਚਲੋ ਬੁੱਤ ਪ੍ਰਸਤੀ ਇੱਕ ਵੱਖਰੀ ਲਾਈਨ ਹੈ, ਪਰ ਉਸ ਦੇ ਉੱਤੇ ਖੁਸ਼ੀ ਹੋਈ ਇਸ ਗੱਲ ਦੀ ਕਿ ਜਿਹੜੀ ਇਨਸਕ੍ਰਿਪਸ਼ਨ ਸੀ ਦੋਵੇਂ ਪਾਸੇ ਪੰਜਾਬੀ ਔਰ ਅੰਗਰੇਜ਼ੀ 'ਚ, ਔਰ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿਉਂਕਿ ਕਿੰਗ ਚਾਰਲਸ ਹੀ ਹੈ ਅੱਜ ਜਿਹੜਾ ਪ੍ਰਿੰਸ ਸੀ, ਉਹ ਯਾਦ ਦਹਾਨੀ ਕਰਵਾਉਂਦੀ ਸੀ ਕਿ ਭਾਈ ਸਾਡੀ ਕਿਵੇਂ ਗੁਲਾਮੀ 'ਚੋਂ ਨਿਕਲਣ ਦੇ ਲਈ ਅੱਜ ਵੀ ਸਾਡੀ ਜਦੋਜਹਿਦ ਬਰਾਬਰ ਜਾਰੀ ਹੈ ਔਰ ਅਸੀਂ ਆਪਣੀ ਸੋਵਰਨਿਟੀ ਰੀਐਸਟੈਬਲਿਸ਼ ਕਰਨ ਦੇ ਲਈ ਲੜ ਰਹੇ ਹਾਂ। ਸੋ ਉੱਥੋਂ ਨਿਕਲਦਿਆਂ ਹੀ ਫਿਰ ਪਾਰਕ ਤੋਂ ਅਸੀਂ ਤੁਰੇ ਔਰ ਅਕਾਲ ਚੈਨਲ ਦੇ ਲੰਡਨ ਦੇ ਵਿੱਚ ਜਿਹੜੇ ਵੱਡੇ ਕਾਮਯਾਬ ਹੋਸਟ ਨੇ ਡਾਕਟਰ ਗੁਰਦੀਪ ਸਿੰਘ ਜਗਬੀਰ, ਉਹ ਇੰਤਜ਼ਾਰ ਕਰ ਰਹੇ ਸਨ। ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਇੱਕ ਪੜਾਅ ਰਾਹ ਦੇ ਵਿੱਚ ਗੁਰਦੁਆਰਾ ਗ੍ਰੇਵਜ਼ਐਂਡ, ਜਿਹੜਾ ਜ਼ਬਰਦਸਤ ਗੁਰਦੁਆਰਾ ਔਰ ਸ਼ਹੀਦਾਂ ਦੀ ਯਾਦ, ਖਾਲਿਸਤਾਨ ਕਿੰਨੇ ਹਾਲ, ਕੋਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਯਾਦ ਨੂੰ ਸਮਰਪਿਤ ਹੈ, ਕੋਈ ਬਾਕੀ ਸ਼ਹੀਦਾਂ ਦੀ, ਉਹਦੇ 'ਤੇ ਵੀ ਅਸੀਂ ਇੱਕ ਸੈਗਮੈਂਟ ਕਰਾਂਗੇ। ਉਹਦੇ 'ਚ ਭਾਈ ਨਰਿੰਦਰਜੀਤ ਸਿੰਘ ਔਰ ਉਹਨਾਂ ਦੀ ਸਮੁੱਚੀ ਟੀਮ ਨੇ, ਦਰਸ਼ਕ ਦੇਖ ਸਕਦੇ ਨੇ, ਸਾਨੂੰ ਰਿਸੀਵ ਕੀਤਾ, ਆਨਰ ਕੀਤਾ। ਵਕਤ ਥੋੜ੍ਹਾ ਸੀ ਕਿਉਂਕਿ ਬਹੁਤ ਕੁਛ ਕਵਰ ਕਰਨ ਵਾਲਾ ਸੀ। ਉੱਥੇ ਅਸੀਂ ਘੰਟਾ ਡੇਢ ਘੰਟਾ ਗੁਜ਼ਾਰਨ ਤੋਂ ਬਾਅਦ, ਕਿਉਂਕਿ ਅਕਾਲ ਚੈਨਲ ਦੇ ਜਿਹੜੇ ਨੇ ਉਹ ਵੇਟ ਕਰ ਰਹੇ ਸੀ ਇੰਟਰਵਿਊ ਦੇ ਲਈ, ਫਿਰ ਅਸੀਂ ਉੱਥੇ ਪਹੁੰਚੇ। ਉਹਨਾਂ ਦੇ ਨਾਲ ਜਿਹੜਾ ਇੰਟਰਵਿਊ ਹੈ ਕੱਲ੍ਹ ਉਹਨਾਂ ਨੇ ਅਕਾਲ ਚੈਨਲ ਤੋਂ ਟੈਲੀਕਾਸਟ ਕਰਨਾ। ਵੀਰ ਮਨਿੰਦਰ ਸਿੰਘ ਵੀ ਮੇਰੇ ਨਾਲ ਸਨ। ਸੋ ਇਸ ਤੋਂ ਬਾਅਦ ਅਸੀਂ ਜਿਹੜਾ ਵਾਪਸ ਰਾਤ ਜਿਹੜਾ ਉਹ ਮਿਡ ਨਾਈਟ ਵਾਪਸ ਪਹੁੰਚੇ ਔਰ ਫਾਈਨਲ ਡੇ ਜਿਹੜਾ ਸੀ ਟਿਊਜ਼ਡੇ, ਮੇਰਾ ਜ਼ਰੂਰੀ ਹੁੰਦਾ ਜਨਰਲੀ ਕਿ ਮੈਂ ਜਿਹੜਾ ਕਿਸੇ ਨੂੰ ਆਪਣੇ ਲਈ ਹੁੰਦਾ ਟਰੈਵਲ ਤੋਂ ਪਹਿਲਾਂ, ਪਰ ਕਿਉਂਕਿ ਇੰਨੇ ਮਿਲਣ ਦੇ
ਚਾਹਵਾਨ ਵੀ ਸਨ। ਫਿਰ ਵੀਰ ਅਨੂਪ ਸਿੰਘ, ਉਹਨਾਂ ਦੇ ਪਿਤਾ ਜੀ ਵੀਰ ਸੁਖਜਿੰਦਰ ਸਿੰਘ, ਸੁਖਵਿੰਦਰ ਸਿੰਘ ਔਰ ਹੋਰ ਬਹੁਤ ਸਾਰੇ ਜਿਹੜੇ ਸਿੰਘ ਉੱਥੇ ਪਹੁੰਚੇ, ਉਹਨਾਂ ਦੇ ਨਾਲ ਵੀ ਗੁਫ਼ਤਗੂ ਹੋਈ ਔਰ ਫਿਰ ਅਸੀਂ 3 ਵਜੇ ਦੇ ਕਰੀਬ ਚਾਲੇ ਪਾਏ ਔਰ ਫਿਰ ਅਸੀਂ ਦੱਸਿਆ ਹੀ ਆ ਭਾਈ ਮੋਹਨ ਸਿੰਘ, ਅਮਰੀਕ ਸਿੰਘ ਉਹਨਾਂ ਨੇ ਤਨਾਂ ਦੇ ਟਨ ਪਿਆਰ ਦੇ ਕੇ ਸਾਨੂੰ ਤੋਰਿਆ। ਔਰ ਇਸ ਸਾਰੇ ਪੀਰੀਅਡ 'ਚ ਜਿਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਖਾਸ ਤੌਰ 'ਤੇ ਭਾਈ ਦਵਿੰਦਰਜੀਤ ਸਿੰਘ, ਉਹਨਾਂ ਦੇ ਸਮੁੱਚੇ ਪਰਿਵਾਰ ਦਾ, ਉਹਨਾਂ ਦੀ ਹੋਸਪਿਟੈਲਿਟੀ, ਉਹਨਾਂ ਦੇ ਪਿਆਰ ਦੇ ਲਈ ਵੀਰ ਜੋਗਾ ਸਿੰਘ, ਜਿਹੜੇ ਬਹੁਤ ਹੀ ਸੁਲਝੇ ਹੋਏ, ਕਾਮ, ਸ਼ਾਂਤ ਮਨ ਔਰ ਪੰਥ ਨੂੰ ਪਰਨਾਏ ਹੋਏ ਸਾਡੇ ਸਿੰਘ ਨੇ, ਮਨਪ੍ਰੀਤ ਸਿੰਘ ਜਿਹਨਾਂ ਨੇ ਨਾ ਸਿਰਫ ਸਾਨੂੰ ਇੱਕ ਤੋਂ ਦੂਸਰੀ ਥਾਂ ਪਹੁੰਚਾਇਆ ਪਰ ਉਹਨਾਂ ਨੇ ਜਿਹੜਾ ਬਹੁਤ ਜਿਹੜਾ ਮਾਣ ਭਰਿਆ, ਜਿਹੜਾ ਆਦਰ ਭਰਿਆ ਵਰਤਾਰਾ ਵੀ ਸਾਨੂੰ ਦਿੱਤਾ। ਅਨੂਪ ਸਿੰਘ ਜਿਹਨਾਂ ਦੇ ਫੈਮਿਲੀ, ਉਹਨਾਂ ਨੇ ਖਾਣੇ 'ਤੇ ਵੀ ਸੱਦਿਆ ਔਰ ਉਸ ਤੋਂ ਇਲਾਵਾ ਵੀ ਅੱਜ ਵੀ ਪਹੁੰਚਦਿਆਂ ਉਹਨਾਂ ਨੇ ਜਿਹੜਾ ਬੜਾ ਪਿਆਰਾ ਮੈਸੇਜ ਦਿੱਤਾ ਹੋਇਆ। ਔਰ ਇਸੇ ਤਰ੍ਹਾਂ ਜਿਹੜਾ ਰਜਿੰਦਰ ਸਿੰਘ ਪੁਰੇਵਾਲ, ਜਿਹਨਾਂ ਨੇ ਜਿਵੇਂ ਸਿੱਖ ਮਿਊਜ਼ੀਅਮ ਨੂੰ ਬਣਾਇਆ, ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਉਸ 'ਤੇ ਵੀ ਅਸੀਂ ਇੱਕ ਦਿਨ ਪੂਰਾ ਸੈਗਮੈਂਟ ਕਰਾਂਗੇ। ਉਹ ਸਾਰੇ ਨੇ ਉਹਨਾਂ ਨੇ ਨਾਲ ਅਸੀਂ ਇਕਰਾਰ ਵੀ ਕੀਤਾ। ਔਰ ਇਸੇ ਤਰ੍ਹਾਂ ਵੀਰ ਅਮਰੀਕ ਸਿੰਘ ਚੇਅਰਮੈਨ, ਜਿਹੜੇ ਬਹੁਤ ਗਰੇਸਫੁੱਲ ਔਰ ਇੰਨਾ ਲੰਬਾ ਵਕਤ ਉਹਨਾਂ ਨੇ ਜਿਹੜਾ ਇਹ ਕਮਾਂਡ ਵੀ ਸੰਭਾਲੀ ਔਰ ਆਪਣੇ ਕੌਜ਼ ਦੇ ਨਾਲ ਜੁੜੇ ਹੋਏ, ਔਰ ਵੀਰ ਨਰਿੰਦਰਜੀਤ ਸਿੰਘ ਔਰ ਜਿਵੇਂ ਵੀਰ ਸੁਖਵਿੰਦਰ ਸਿੰਘ, ਇਹਨਾਂ ਸਾਰਿਆਂ ਦਾ ਹੀ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਔਰ ਇਹ ਅਸੀਂ ਆਸ ਕਰਦੇ ਹਾਂ ਕਿ ਇਵੇਂ ਹੀ ਜਿਵੇਂ ਪੰਥ ਪ੍ਰਤੀ ਕਮਿਟਮੈਂਟ ਹੈ ਸਿੱਖ ਸੰਗਤਾਂ ਦੀ, ਸਾਰੇ ਵੀਰਾਂ ਦੀ, ਇਹ ਸਾਰੇ ਐਕਟੀਵਿਸਟ, ਇਹ 40-40 ਸਾਲ ਭਰ ਜਵਾਨੀ 'ਚ ਔਰ ਖਾਸ ਤੌਰ 'ਤੇ ਜਿਹੜਾ ਉਹਨਾਂ ਦਾ ਬਰੋਸ਼ਰ ਵੀ ਇਸ ਮੌਕੇ 'ਤੇ ਸੀ, ਪਹਿਲਾਂ ਉਹਨਾਂ ਨੇ ਕਾਲੀਆਂ ਦਾੜੀਆਂ ਵਾਲੀਆਂ ਉਹ ਨੌਜਵਾਨਾਂ ਦੀਆਂ, ਅਤੇ ਫਿਰ ਇਹ ਜਿਹੜੇ ਹੁਣ ਬਿਰਧ ਬਾਬਿਆਂ ਨੇ, ਔਰ ਇਹਨਾਂ ਬਿਰਧ ਬਾਬਿਆਂ ਨੇ ਅੱਗੋਂ ਆਪਣੀ ਟੀਮ ਸਿਲੈਕਟ ਕਰਕੇ ਜਿਵੇਂ ਹੁੰਦਾ ਕਿ ਬੈਟਨ ਅਗਲੀ ਜਨਰੇਸ਼ਨ ਦੇ ਹਵਾਲੇ ਕਰਨਾ। ਸੋ ਅਸੀਂ ਇੱਕ ਵਾਰ ਫਿਰ ਸਮੁੱਚੀਆਂ ਹੀ UK ਦੀਆਂ ਸਿੱਖ ਸੰਗਤਾਂ ਦਾ, ਔਰ ਇਹ ਜਿੱਥੇ ਇੱਕ ਉਹ ਪਹਿਲੀ ਫੀਲਿੰਗ ਐਲੀਨੇਸ਼ਨ ਦੀ ਸੀ, ਉੱਥੇ ਹੀ ਇਹ ਫਿਰ ਆਇਆ ਕਿ ਇੱਕ ਪਾਸੇ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਗੁਰੂ ਨਾਨਕ ਸਾਹਿਬ ਨੇ ਲਿਖਿਆ ਸੀ, ਪਰ ਫਿਰ ਗੁਰੂ ਅਮਰਦਾਸ ਜੀ ਨੇ ਅੰਮ੍ਰਿਤਸਰ ਸਿਫਤੀ ਦਾ ਘਰ, ਕਿ ਭਾਵੇਂ ਇੰਗਲੈਂਡ ਦੀ ਧਰਤੀ, ਇੱਕ ਪਾਸੇ ਹਾਕਮਾਂ ਦਾ ਜੋ ਵਰਤਾਰਾ ਹੈ ਉਦੋਂ ਵੀ ਅੱਜ ਵੀ, ਪਰ ਦੂਸਰੇ ਪਾਸੇ ਗੁਰੂ ਕੇ ਖਾਲਸੇ ਦੇ ਉੱਚੇ ਉੱਚੇ ਨਿਸ਼ਾਨ ਸਾਹਿਬ ਔਰ ਜ਼ਬਰਦਸਤ ਜਿਹੜੇ ਐਲੀਗੈਂਟ ਮੈਗਨੀਫਿਸ਼ੈਂਟ ਗੁਰਦੁਆਰਾ ਬਿਲਡਿੰਗਸ, ਔਰ ਜਿਵੇਂ ਉੱਥੇ ਸੇਵਾ ਸੰਭਾਲ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਮਾਣ ਔਰ ਜਿਵੇਂ ਸਤਿਕਾਰਤ ਮਰਿਆਦਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ ਸਿੱਖ ਕੌਮ ਦੀ। ਜੀ ਨਾ ਇਸੇ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋਥਲੇ ਨੇ ਬ੍ਰੇਕ ਔਰ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਦੇ ਸਰੋਤਿਆਂ ਨੂੰ ਅਪੀਲ ਦੀ ਬੇਨਤੀ ਕਰ ਦਈਏ ਵਿਊਅਰਸ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ TV84 ਇੱਕ ਪੰਥਕ ਜਾਣਾ ਹੈ, TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ TV4.TV 'ਤੇ ਜਾ ਕੇ ਪੇਪਰ ਦੀ ਵਰਤੋਂ ਕਰਕੇ 1 ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ 'ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ 'ਤੇ 36-37 Avenue ਲੋਂਗ ਆਇਲੈਂਡ ਸਿਟੀ ਨਿਊਯਾਰਕ 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ 5166191984। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ info@TV84.TV 'ਤੇ। ਅੱਜ ਤੁਹਾਡੇ ਤੈਅ ਦਿਲ ਤੋਂ ਸ਼ੁਕਰਗੁਜ਼ਾਰ ਹੋਵਾਂਗੇ ਸੁੱਥਲੇ ਨੇ ਬ੍ਰੇਕ ਵਿਊਅਰਸ, ਤੁਸੀਂ ਸਾਨੂੰ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।